देश प्रदेश लाइव देख रहे सारे दर्शकों का अज दे शो दे विच स्वागत। नाम तो ही जाणू हुंदा है देश प्रदेश। ये दो शब्द बड़े सौखे ते आसान लगते हैं। देश दीआं गल्लां हमेशा ही करे बैठे असीं करदे हुंदे आ। परदेसां दा सुपना हर पंजाबी दीआं अक्खां दे विच है, पर देश तो प्रदेश तक का सफर जिवें थोड़ा जिहा पिछे झात मारा एक लाइन विच पई हुई है, इहनूं बॉर्डर असीं कह लईए, क्रॉस करना है। बहुत औखा लगता है कि देश तो प्रदेश जाणा, पर अज दी रेट दे विच मैं कहिंदा कि सब तो सौखा देश तो प्रदेश जाणा है। सैट होना, करियर काउंसलिंग लैनी, आ सब तो औखा काम हैगा। वो कोई भी कंपनी इस चीज़ में नहीं दे रही, वो कोई भी किसी तरह की सर्विस जी है, सहूलत जी है, करियर काउंसलिंग की नहीं शुरुआत की जा रही। पिछले हफ्ते असी थोड़ा जा मुद्दा छड्डा सी कि अज भी आस्ट्रेलिया की रिजैक्शन आ रही है, कि अज रेट भी रिजैक्शन नहीं आनी चाहिए। इस तरह के रिजैक्शन के कारण आ रहे हैं, जिन्होंने देख के कई बार अपने आप से मायूसी होंगी कि इन्नी अवेयरनैस, इन्ने शो मेरे तो गुरिंदर जी वालों करने के बावजूद भी अज भी विद्यार्थी कितने कितने गुमराह हो रहे हैं। सो शुरुआत करांगे यूएसए के टूरिस्ट वीज़ा तो, बट एजेंट का रोल इन आस्ट्रेलिया, सिंगापुर, न्यूजीलैंड, इन देशों का स्कोप की हैगा, एजेंट तो तुहानू किस तरह दीआं उम्मीदां रखनियां चाहीदियां ने, किहड़े किहड़े काम उहदे करन वाले ने, तुहाडे किहड़े हुंदे ने। सो इंटरनेशनल एजुकेशन पॉलिसीज़ नूं लैके देश प्रदेश दी लाइव दे विच एक वारी फिर सारयां दा स्वागत मेरे ते गुरिंदर पट्टी वल्लों। गुरिंदर जी तुहाडा वी स्वागत। थैंक यू वेरी मच रणबीर जी, देश प्रदेश देख रहे सारे दर्शकों ने एक बार फिर मेरे वल्लों प्यार भरी सति श्री अकाल। जदों वी किसे वी आम व्यक्ति दे जुबान तो अमरीका, यूएसए या कैनेडा वर्गे वर्ड निकलते हैं, उन्होंने शायद तुम एक बड़ी सोहनी खूबसूरत गल कही थी, मेरे वो भुलदा नहीं मैं कदे, कि जो तुम किसी कह दिए कि अज तुम मेरे नाल रोटी खानी है, तुहाडे नाल रोटी खानी है, सारे तैयार होणगे। जो उन्होंने कह दिए मनमोहन सिंह नाल खानी है, तो शौक हो जाता है ना। जो तुम गल करते हैं कि पाकिस्तान जाना शब्द, दिल करता है कि ननकाणा साहब घूम आई मत्था टेकिए। जब यूएसए की गल करते हैं तो बड़ा डर लगता है, कैनेडा का बड़ा डर, अमरीका का वीजा कितने। पर दूजा पासा जो अभी देख रहे हैं कि एडे वे रिसैशन तो बाद अज यूएसए ने सद्दा दिता है, कोई सही गाइडेंस नहीं दे रहा पंजाब के। सो यूएसए के टूरिस्ट ते विजिटर वीजे के डिफरेंस तो शुरुआत करते हैं, टूरिस्ट की है, विजिटर की है। देखो जी, ये जिस तरीके असी गल करी दी कि भी अपना एक रिसर्च वर्क, जिन्हों असी अपनी प्रोफेशनल लैंग्वेज आर एंड डी कहने हैं, कि रिसर्च एंड डिवेलपमेंट, वो असी ये अपना तकरीबन 10 बंद टीम बिठाई होंगी है कि भी जिदे पंजाब के कोने के जा के एक रिसर्च, एक रिपोर्ट बना के देंगे ने कि भी कितने लोगों कि चीज़ गलत हो रही है, और कितने इन्नी अवेयरनैस होने के बावजूद भी लोग जोड़े गए कि इधर सज्जे खब्बे हाथ पैर मारते हैं, और फिर अपने मूँह के भार डिगते हैं, तो फिर मतलब दुख लगता इस चीज़ को लैके कि भी किसी नाल अज भी पैसे बर्बाद हुए। हुण काफ़ी इदा का वर्ग होएगा कि जिदा मैं और रणबीर सानू पिछले बार बड़े मैसेज एंड ईमेल्स आए कि जिदे विच ये चीज़ लिखे हुआ कि जी तुसीं 10वीं वरिया बारे कहता, तुसीं 12वीं वाले बारे कहता, जिहड़े पक्के तौर पर जाना चाहते उन्हां बारे कहता, ये जिन्हां ने मतलब उत्थे जाके सैटलमेंट करनी है, ये अपने वर्क परमिट लेने है, ये अपना उत्थे जाके काम कर करने, तुसीं उन्हां बारे सारी जानकारी देती कि चीज़ हो सकती है, किवें वीज़ा लगेगा, किवें वीज़ा नहीं लगेगा। हुण जेकर ये एक बंदे का मैसेज आया सी, ये सरदार जरनैल सिंह इत्थे पटियाले तो, कि भी जेकर ये मेरे वर्गा बंदा कि जिहड़े को अज 3 किले पहली है, तो साढ़े पिंड दे विच ये सानू सब तो वड्डी समस्या है कि जदों असी किते बाहर गए नूं मिली दा, तो वो अजकल बंदा एक पंजाबी दी गल सुनाई सी, जिदा वर्ड टू वर्ड असी दसन लगे, सो कृपा करके गुस्सा ना करो। कहते जी बड़े बंदे आके फुकरी मारदे, मैं तो जी अमरीका हो गया जी, मैं तो फलाने मुल्क हो गया, कहते यार सानू तो शर्म ही बड़ी आती है कि साढ़े पासपोर्ट कोरे दे कोरे पे है, अभी तो कभी पासपोर्ट नहीं बनवाया, हूँ गलां जाके पासपोर्ट बनवा लिया, तो घर जाके वेखी दा उदा ही कोरे पे है। ये मेरे एक साले ने जरा मैं अप्लाई किया और 2 कालियां मुहर लग गई, तो सानू डर ही खाई जाता कि करिए यार, ये वाली अपना अपनी मुछ कि उच्ची कर सकता, साडा भी दिल करता कि यही घरों बाहर निकलीए। ये सिंगापुर, बैंकॉक, थाईलैंड हर कोई बंदा हो आता, ये जे वे देश जाना हो ये बारे तो क्यों नहीं दसते, अही कि बन्ने जाके डिगे सन, तो फिर वो जिहड़ियां क्लासीफाइड एडा है उन्होंने वाल तुरना पैंदा वा, या जिहड़े हैगे कि लोग जिवें सानू समझांदे उवें समझांदा, तुसीं क्यों नहीं ये अपनी पंजाब दी यूथ नूं ये वो दसते कि भी जेकर किसी ने अमरीका, कनेडा या फिर अपना जिहड़ा हुंदा यूके बाहर घूमन फिरन नहीं जाना, उरे लिए की सही रस्ते गए। आप गल करते हैं कि भी घूमन फिरन की, जेकर तुम बाहर घूमन फिरन लिए जाना चाहते हो तो मोटिव की है वो तुहानू पता है, ठीक है। तुम बाहर जेकर घूमन फिरन लिए जाना चाहते हो, आप अज गल करते हैं जी यूएस की, कि यूएसए की गल करते हैं जिन्होंने असं आम पिंड, हाँ टूरिस्ट वीजा जो कि 10 साल का होंगे, B1 B2 कैटेगरी, कि जिन्होंने कि आम पिंड अमरीका कहा जाता कि भी अमरीके का वीज़ा। सो वह जरा है वह कि भी बेसिक क्राइटीरिया कुछ भी नहीं होंगे, क्राइटीरिया और लिए कोई एलिजिबिलिटी नहीं कि तुहाडी पढ़ाई लिखा, कोई भी जा सकदा घूमन फिरन, कोई भी दुनिया का बंदा अमेरिका विच घूमन लिए जाना जा सकता वा, उन्हूं जाने विच कोई परेशानी नहीं। दो चीज़ा
ਵੱਖਰੇ ਵੱਖਰੇ ਇੱਕ ਚੈਪਟਰ ਸਗੇ ਚੈਪਟਰ 1 ਦੀ ਅਸੀਂ ਗੱਲ ਕਰਦੇ ਆ ਦੋ ਚੀਜ਼ਾਂ ਦਾ ਖਿਆਲ ਰੱਖਣਾ ਹੁੰਦਾ ਅਮਰੀਕਾ ਲਈ ਕਿ ਵੀ ਤੁਹਾਡੀ ਵਜ੍ਹਾ ਕੀ ਹੈ ਜਾਣ ਦੀ ਤੁਹਾਡੇ ਉੱਥੇ ਜਾਣ ਦਾ ਕਾਰਨ ਕੀ ਹੈ ਤੁਹਾਡੇ ਇੱਥੇ ਵਾਪਸ ਆਉਣ ਦੀ ਵਜ੍ਹਾ ਕੀ ਹੈ ਕਿ ਵੀ ਕੀ ਇਦਾਂ ਦੀ ਚੀਜ਼ ਹੈ ਕਿ ਤੁਸੀਂ ਆਪਣੇ ਮੁਲਕ ਵਾਪਸ ਆਓਗੇ ਆਓਗੇ ਇਹ ਸਾਨੂੰ ਇਹ ਜਦੋਂ ਉੱਥੇ ਇਹ ਹੁਣ ਫਾਈਲ ਲੱਗਣੀ ਹੈ ਤੁਹਾਡੀ ਫਾਈਲ ਦੇ ਵਿੱਚ ਆ ਚੀਜ਼ਾਂ ਹੋਣੀਆਂ ਚਾਹੀਦੀਆਂ ਕਿ ਵੀ ਆਹ ਵਜ੍ਹਾ ਕਿ ਵੀ ਮੈਂ ਆਪਣਾ ਦੇਸ਼ ਛੱਡ ਕੇ ਜਾ ਹੀ ਨਹੀਂ ਸਕਦਾ ਮੈਨੂੰ ਸਿਰਫ ਉੱਥੇ ਘੁੰਮਣ ਫਿਰਨ ਲਈ ਜਾਣਾ ਇੱਕ ਆਪਣਾ ਟੌਰ ਟਪੱਕੇ ਵਾਸਤੇ ਜਾਣਾ ਜਾਂ ਆਪਣੇ ਦਿਲ ਨੂੰ ਤਸੱਲੀ ਦੇਣੀ ਹੈ ਕਿ ਮੇਰੇ ਕੋਲ ਅੱਜ ਪੈਸਾ ਵੀ ਹੈ ਮੇਰੇ ਕੋਲ ਜ਼ਮੀਨ ਵੀ ਹੈ ਮੇਰੇ ਨਿਆਣੇ ਵੀ ਸੈਟਲਡ ਹੈ ਜਾਂ ਮੇਰਾ ਨਵਾਂ ਨਵਾਂ ਵਿਆਹ ਹੈ ਮੈਂ ਕਹਿੰਦਾ ਕਿ ਵੀ ਅੱਜ ਮੈਂ ਸਿੰਗਾਪੁਰ ਘੁੰਮਣ ਫਿਰਨ ਲਈ ਜਾਣਾ ਜਾਂ ਆਪਣਾ ਹਨੀਮੂਨ ਮਨਾਉਣ ਲਈ ਜਾਣਾ ਜਾਂ ਚਾਰ ਪੰਜ ਯਾਰ ਇਕੱਠੇ ਹੁੰਦੇ ਉਹ ਕਹਿੰਦੇ ਜੀ ਅਸੀਂ ਸਿੰਗਾਪੁਰ ਬੈਂਕਾਕ ਜਾਂਦੇ ਹਾਂ ਸਾਡਾ 1-1 ਲੱਖ ਰੁਪਇਆ ਪਰ ਹੈੱਡ ਦਾ ਖਰਚਾ ਜੇਕਰ ਆਉਂਦਾ ਅਤੇ ਕਿਉਂ ਅਸੀਂ ਅਮਰੀਕਾ ਜਾਈਏ ਤਾਂ ਉਹ 2 ਲੱਖ ਆ ਜੂਗਾ ਕਿ ਬਟ ਇੱਕ ਚੀਜ਼ ਹੋ ਜਾਂਦੀ ਹੈ ਕਿ ਵੀ ਆਪਣੇ ਇੱਕ ਫਰੈਂਡ ਸਰਕਲ ਜਾਂ ਆਪਣੀ ਇੱਕ ਸੋਸਾਇਟੀ ਅਸੀਂ ਇੱਕ ਸਟੇਟਸ ਸਿੰਬਲ ਹੈ ਕਿ ਅਸੀਂ US ਹੋ ਗਏ ਹੈਗੇ ਆ ਕਿ ਵੀ ਇਹੀ ਇਹ ਦੇਖਿਆ ਜਾਏ ਕਿ USA ਤਾਂ ਸਿਰਫ ਵੱਡੇ ਬੰਦੇ ਜਾ ਸਕਦੇ ਆ ਜਾਂ ਏਜੰਟਾਂ ਨੂੰ 20-25 ਲੱਖ ਰੁਪਇਆ ਖਰਚ ਕੇ ਵੀ ਲੋਕ ਜਾਂਦੇ ਸੋ ਇਸ ਕਰਕੇ ਇਹ ਕਹਿਣੀ ਬਿਲਕੁਲ ਗਲਤ ਹੈ ਇਹ ਚੀਜ਼ ਇਹ ਰਣਬੀਰ ਨਾਲ ਜਦੋਂ ਡਿਸਕਸ਼ਨ ਕੀਤੀ ਰਣਬੀਰ ਦੇ ਦਿਲ ਉੱਤੇ ਲੱਗ ਗਈ ਕਿ ਨਹੀਂ ਭਾਅ ਜੀ ਅੱਜ ਜਿਹੜਾ ਹੈਗਾ ਵਾ ਕਿ ਅਸੀਂ ਇਹ US ਦਾ ਟੂਰਿਸਟ ਵੀਜ਼ਾ ਜ਼ਰੂਰ ਡਿਸਕਸ ਕਰਨਾ ਕਿਸ ਤਰੀਕੇ ਰਿਕੁਆਇਰਮੈਂਟ ਕੀ ਹੈ ਔਰ ਕੀ ਲੋਕ ਠੱਗੀਆਂ ਮਾਰ ਰਹੇ ਆ ਔਰ ਲੋਕ ਕਿੱਦਾਂ ਗੁੰਮਰਾਹ ਹੁੰਦੇ ਆ ਗੁਰਿੰਦਰ ਜੀ ਸਵਾਲ ਮੇਰਾ ਇੱਥੋਂ ਸੀਗਾ ਜਿਹੜਾ ਆਪਾਂ ਮੁੱਦਾ ਚੱਕਿਆ ਸੀ ਪਹਿਲਾਂ ਤਾਂ ਸਵਾਲ ਹੀ ਬਹੁਤ ਸੋਹਣਾ ਖੂਬਸੂਰਤ ਕਈ ਵਾਰੀ ਮੈਨੂੰ ਕਈ ਦਰਸ਼ਕਾਂ ਨੇ ਕੀਤਾ ਕਿ ਸਾਨੂੰ ਇਹ ਨਹੀਂ ਪਤਾ ਲੱਗਦਾ ਜੇਕਰ ਟੂਰਿਸਟ ਜਾਈਏ ਕਿ ਵਿਜ਼ਟਰ ਜਾਈਏ ਫਰਕ ਭਾਵੇਂ ਚਲੋ ਸਾਨੂੰ ਵੀ ਪਤਾ ਤੁਹਾਨੂੰ ਵੀ ਪਤਾ ਪਰ ਉਹਨਾਂ ਕੈਂਡੀਡੇਟਸ ਨੂੰ ਜ਼ਰੂਰ ਦੱਸੀ ਅਸੀਂ ਟੂਰਿਸਟ ਅਤੇ ਵਿਜ਼ਟਰ 'ਚ ਕੀ ਬਿਲਕੁਲ ਸੋ ਮੈਂ ਉਹੀ ਚੀਜ਼ ਦੇ ਉੱਤੇ ਆ ਰਿਹਾ ਕਿ ਪਹਿਲਾ ਚੈਪਟਰ ਇਹ ਹੈ ਤੁਹਾਡੇ ਜਾਣ ਦੀ ਉੱਥੇ ਰੀਜ਼ਨ ਕੀ ਹੈ ਕਿ ਵੀ ਕਿਹਨੂੰ ਮਿਲਣ ਲਈ ਜਾਣਾ ਘੁੰਮਣ ਫਿਰਨ ਜਾਣਾ ਕਿੱਥੇ ਜਾ ਕੇ ਰਹੋਗੇ ਕੀ ਕਰੋਗੇ ਕਿੰਨੇ ਦਿਨਾਂ 'ਚ ਵਾਪਸ ਆਓਗੇ ਵਾਪਸ ਆਉਣ ਦਾ ਇੱਕ ਸੋਲਿਡ ਕਾਰਨ ਕਿ ਜੀ ਇਹ ਮੇਰੀ ਫੈਮਿਲੀ ਹੈ ਇੱਥੇ ਮੇਰਾ ਜਿਹੜਾ ਵਾ ਕਿ ਇਹ ਆਪਣਾ ਜਿਹੜਾ ਹੈਗਾ ਵਾ ਕਿ ਵੀ ਮੇਰੀ ਕੰਟਰੀ ਦੇ ਨਾਲ ਇਹ ਬਾਉਂਡਸ ਹੈ ਮੇਰਾ ਇੱਥੇ ਜ਼ਮੀਨ ਜਾਇਦਾਦ ਮੇਰਾ ਕਾਰੋਬਾਰ ਮੇਰਾ ਸਭ ਕੁਝ ਇੱਥੇ ਹੈ ਕਿ ਮੈਨੂੰ ਵਾਪਸ ਆਉਣਾ ਹੀ ਪੈਣਾ ਮੇਰਾ ਉੱਥੇ ਰਹਿ ਕੇ ਗੁਜ਼ਾਰਾ ਨਹੀਂ ਫਿਰ ਦੂਸਰਾ ਆ ਜਾਂਦਾ ਕਿ ਵੀ ਚਲੋ ਵਜ੍ਹਾ ਕਲੀਅਰ ਹੋ ਗਈ ਕਿ ਵੀ ਤੁਸੀਂ ਉੱਥੇ ਜਾਣਾ ਫਿਰ ਉੱਥੇ ਜਾ ਕੇ ਉਹਨਾਂ ਨੇ ਪੁੱਛਣਾ ਕਿ ਵੀ ਤੁਸੀਂ ਉੱਥੇ ਜਾ ਕੇ ਰਹਿਣਾ ਕਿੱਥੇ ਹੈਗਾ ਵਾ ਫਿਰ ਉਹ ਉਹਨਾਂ ਨੇ ਇਹ ਚੀਜ਼ ਚੈੱਕ ਕਰਨੀ ਹੈ ਕਿ ਵੀ ਇਹ ਜੈਨੂਇਨਿਟੀ ਕਿੰਨੀ ਕੁ ਹੈ ਇਸ ਐਪਲੀਕੇਸ਼ਨ ਦੀ ਹੁਣ ਆਪਾਂ ਆਮ ਤੌਰ ਤੇ ਗੱਲ ਕਰੀਏ ਕਿ ਵੀ ਸਾਰਿਆਂ ਨੂੰ ਪਤਾ ਯਾਰ USA ਦੇ ਨਾਂ ਤੋਂ ਸਾਰਿਆਂ ਨੂੰ ਬੁਖਾਰ ਚੜਦਾ ਪਸੀਨਾ ਆ ਜਾਂਦਾ ਕਿ ਯਾਰ USA ਯਾਰ ਸਮਝ ਤੋਂ ਬਾਹਰ ਹੈ ਨਹੀਂ ਭਰਾਵਾ ਉੱਥੇ ਦਾ ਅਪਲਾਈ ਨਹੀਂ ਕਰਨਾ ਇੱਕ ਹਵਾ ਥੋੜਾ ਜਿਹਾ ਕੱਢ ਕੇ ਸੁੱਟ ਦੋ ਕਿ ਬੰਦਾ ਕਹਿੰਦਾ ਪਤਾ ਨਹੀਂ ਮੇਰਾ ਵੀਜ਼ਾ ਲੱਗਣਾ ਹੈ ਕਿ ਨਹੀਂ ਲੱਗਣਾ ਜੇ ਮੇਰਾ ਵੀਜ਼ਾ ਨਹੀਂ ਲੱਗਦਾ ਮੇਰਾ ਨੁਕਸਾਨ ਕਿੰਨੇ ਕੁ ਦਾ ਹੋ ਜਾਏਗਾ ਜੇ ਆਪਾਂ ਇਹਦੀ ਪ੍ਰੈਕਟੀਕੈਲਿਟੀ ਚ ਆਈਏ ਨਾ ਰੁਪਈਆ 20-25 ਹਜ਼ਾਰ ਰੁਪਏ ਦਾ ਨੁਕਸਾਨ ਹੁੰਦਾ ਕਿ ਜੇਕਰ ਕਿਸੇ ਇੱਕ ਬੰਦੇ ਦਾ ਵੀਜ਼ਾ ਨਹੀਂ ਲੱਗਦਾ ਔਰ ਵੀਜ਼ਾ ਲੈਣ 'ਚ ਕਿੰਨਾ ਖਰਚਾ ਆਉਂਦਾ ਹੋਰ 'ਚ ਵੀ ਇੰਨਾ ਹੀ ਖਰਚਾ ਆਉਣਾ ਵਾ ਕਿ 10,500 ਰੁਪਇਆ ਐਮਬੈਸੀ ਦੀ ਫੀਸ ਹੈ ਠੀਕ ਹੈ ਅਸੀਂ 15,000 ਰੁਪਏ ਕਾਗਜ਼ਾਂ ਦਾ ਬਿਲਕੁਲ ਜੀ ਕਾਗਜ਼ਾਂ ਦਾ ਕੋਰੀਅਰ ਚਾਰਜਸ ਹੋ ਗਏ ਸਾਡੀ ਆਪਣੀ ਔਰ ਜਿਹੜੀ ਫਾਰਮ ਭਰਨ ਦੀ ਫੀਸ ਹੋ ਗਈ ਬਟ ਟੋਟਲ ਤੁਹਾਡਾ 20-25 ਹਜ਼ਾਰ ਰੁਪਏ ਦਾ ਖਰਚਾ ਕਿ ਵੀ ਜੇਕਰ ਇੱਕ ਬੰਦਾ ਕਹਿੰਦਾ ਕਿ ਯਾਰ ਚਲੋ 20-25 ਹਜ਼ਾਰ ਆ ਮੈਂ ਖਰਚ ਕੇ ਦੇਖ ਰਿਹਾ ਕਿ ਸ਼ਾਇਦ ਮੇਰੀ ਕਿਸਮਤ ਖੁੱਲ ਜੇ ਕਿ ਮੈਂ ਜੇ ਅਪਲਾਈ ਕਰ ਸਕਦਾ ਕਿ ਸ਼ਾਇਦ ਮੇਰਾ ਪਰ ਖੁੱਲੀ ਵੀ ਹੈ ਗੁਰਿੰਦਰ ਜੀ ਇਹ ਵੀ ਸੱਚ ਇੱਕ ਨਹੀਂ ਲੱਖਾਂ ਬੰਦਿਆਂ ਦਾ ਇਹ ਜਿਹੜਾ ਵਾ ਜਿਹੜਾ ਜੈਨੂਇਨ ਸੀ ਜੈਨੂਇਨ 10-10 ਸਾਲ ਦੇ ਬਾਹਰ ਜਾਣਾ ਚਾਹੁੰਦੇ ਆ ਕਿ 10-10 ਸਾਲ ਦੇ ਵੀਜ਼ਾਸ ਲੱਗੇ ਆ ਉਹਦੇ ਵਿੱਚ ਖਾਸ ਜਿਹੜੀ ਚੀਜ਼ ਖਿਆਲ ਰੱਖਣ ਦੀ ਲੋੜ ਹੈ ਉਹ ਕੀ ਹੈ ਪਹਿਲੀ ਚੀਜ਼ ਕਿ ਵੀ ਤੁਹਾਡੇ ਸਾਰੇ ਕਾਗਜ਼ ਜੈਨੂਇਨ ਹੋਣੇ ਚਾਹੀਦੇ ਕੋਈ ਵੀ ਕਾਗਜ਼ ਨਾਨ ਜੈਨੂਇਨ ਨਹੀਂ ਹੋਣਾ ਚਾਹੀਦਾ ਦੂਸਰੀ ਚੀਜ਼ ਤੁਹਾਡਾ ਇੱਥੇ ਆਮਦਨੀ ਦਾ ਸਬੂਤ ਹੋਣਾ ਚਾਹੀਦਾ ਤੁਸੀਂ ਬਾਹਰ ਕਿੱਥੇ ਕੀ ਕਰਨ ਲਈ ਜਾ ਰਹੇ ਹੋ ਉਹਦੀ ਕੀ ਵਜ੍ਹਾ ਕੀ ਹੈ ਉਹ ਕਲੈਰਿਟੀ ਹੋਣੀ ਚਾਹੀਦੀ ਹੈ ਤੁਸੀਂ ਵਾਪਸ ਆਓਗੇ ਉਹੀ ਹੋ ਕਿ ਬਲਾ ਤੁਹਾਡੇ ਸਾਰੇ ਇੱਥੇ ਪ੍ਰਾਪਰਟੀ ਦੇ ਪੇਪਰ ਉਹਨਾਂ ਦੀ ਵੈਲਿਊਏਸ਼ਨ ਤੁਹਾਡੇ ਇੱਥੇ ਬੈਂਕ 'ਚ 2-3 ਲੱਖ ਰੁਪਏ ਖਾਤੇ ਬੈਲੈਂਸ ਹੋਣਾ ਚਾਹੀਦਾ ਤੁਹਾਡਾ ਆਮਦਨੀ ਦਾ ਜ਼ਰੀਆ ਹੋਣਾ ਚਾਹੀਦਾ ਹੁਣ ਇਹਦੀ ਹੋਰ ਡੈਪਥ 'ਚ ਜਾਈਏ ਉਹਨਾਂ ਨੇ ਪਹਿਲੀ ਚੀਜ਼ ਦੇਖਣੀ ਕਿ ਵੀ ਤੁਹਾਡੀ ਕਮਾਈ ਕੀ ਹੈ ਇੱਥੇ ਉਸ ਕਮਾਈ ਦੇ ਨਾਲ ਕਿੰਨੇ ਸਾਲ ਹੋ ਗਏ ਤੁਹਾਨੂੰ ਉਹ ਕਮਾਈ ਕਰਦੇ ਉਸ ਕਮਾਈ ਤੋਂ ਤੁਸੀਂ ਕੀ ਜ਼ਮੀਨ ਜਾਇਦਾਦ ਬਣਾਈ ਹੈ ਤੁਹਾਨੂੰ ਪਿੱਛੋਂ ਪੁਰਖਾਂ ਦੀ ਮਿਲੀ ਹੈ ਜਾਂ ਆਪ ਬਣਾਈ ਹੈ ਫਿਰ ਉਹਦੇ ਬਾਅਦ 'ਚ ਸੈਕਿੰਡ ਕਨੈਕਟੀਵਿਟੀ ਆਈ ਨਹੀਂ ਹੈ ਕਿ ਵੀ ਤੁਹਾਡਾ ਇੱਥੇ ਆਪਣਾ ਜਿਹੜਾ ਵਾ ਮੰਥਲੀ ਖਰਚਾ ਕਿੰਨਾ ਹੈ ਤੁਹਾਡੀ ਆਮਦਨੀ ਕਿੰਨੀ ਹੈ ਔਰ 'ਚੋਂ ਖਰਚਾ ਕਿੰਨਾ ਫਿਰ ਉਹ 'ਚੋਂ ਸੇਵਿੰਗ ਕਿੰਨੀ ਹੈ ਉਹ ਬੱਚਤ 'ਚੋਂ ਤੁਸੀਂ ਕੀ ਬਣਾਇਆ ਆਹ 3 ਚੀਜ਼ਾਂ ਦੀ ਜਿਹੜੀ ਹੈਗੀ ਕਨੈਕਟੀਵਿਟੀ ਉਹਨਾਂ ਨੇ ਆਪਸ ਦੇਖਣੀ ਹੈ ਜਿਸ ਬੰਦੇ ਦੀ ਆਹ 3 ਚੀਜ਼ਾਂ ਇਹ ਕਨੈਕਟੀਵਿਟੀ ਇੱਕ ਦੂਜੇ ਦੇ ਨਾਲ ਆਪਸ 'ਚ ਮੇਲ ਖਾਂਦੀ ਹੈ ਉਹਨਾਂ ਨੂੰ ਉਹਨਾਂ ਨੇ ਵੀਜ਼ਾ ਦੇਣ 'ਚ ਕੋਈ ਵੀ ਮਨਾਹੀ ਨਹੀਂ ਗਈ ਕਾਫੀ ਅਖਬਾਰਾਂ 'ਚ ਐਡਾਂ ਦੇਖੀ ਦੀਆਂ ਨਵਾਂ ਸਾਲ ਅਮਰੀਕਾ ਮਨਾਓ ਨਵਾਂ ਸਾਲ ਕ੍ਰਿਸਮਿਸ ਉੱਥੇ ਮਨਾਓ ਵੀ ਉਹ ਬੇਵਕੂਫ ਥੋੜ੍ਹੀ ਹੈ ਉਹਨਾਂ ਨੂੰ ਵੀ ਸਮਝ ਆਉਂਦੀ ਹੈ ਕਿ ਵੀ ਕਿਹੜਾ ਪੰਜਾਬੀ ਹੈ ਕਿ ਵੀ ਜਿਹੜਾ ਕ੍ਰਿਸਮਿਸ ਮਨਾਉਂਦਾ ਹੈ ਜੀ ਕਿ ਕ੍ਰਿਸਮਿਸ ਉੱਥੇ ਜਾ ਕੇ ਮਨਾਓ ਜਦੋਂ ਉੱਥੇ ਜਾ ਕੇ ਕਹੀਦਾ ਨਾ ਕਿ ਸਿੰਘ ਸਾਹਿਬ ਉੱਥੇ ਹੁੰਦੇ ਆ ਜੀ ਪੱਗ ਬੰਨੀ ਹੁੰਦੀ ਜਾਂਦਾ ਜੀ ਬੱਚਾ ਹਾਂਜੀ ਤੁਸੀਂ ਕੀ ਕਰਨ ਜਾਣਾ ਚਾਹੁੰਦੇ ਹੋ ਜੀ ਮੈਂ ਕ੍ਰਿਸਮਿਸ ਮਨਾਉਣਾ ਚਾਹੁੰਦਾ ਫਾਈਲ ਭੁਆ ਕੇ ਮਾਰ ਦੇ ਉਹ ਕ੍ਰਿਸਮਿਸ ਦੀ ਤੇ ਉਹ ਬੰਦੇ ਨੂੰ ਐਕਚੁਅਲ ਦੇ ਵਿੱਚ ਉਹ ਪਤਾ ਹੀ ਨਹੀਂ ਹੋਣਾ ਕਿ ਵੀ ਪੂਰੀ ਸਟੋਰੀ ਕੀ ਕ੍ਰਿਸਮਿਸ ਮਨਾਏਗੀ ਜੀ ਕਿਉਂ ਸਵਾਲ ਹੀ ਪੁੱਛ ਸਕਦੇ ਨੇ ਇੰਟਰਵਿਊ ਵੀ ਲੈ ਸਕਦੇ ਸੋ ਇਹਦੇ ਵਿੱਚ ਜਿਹੜਾ ਕਿ ਕਾਫੀ ਐਪਲੀਕੇਸ਼ਨਸ ਰਿਜੈਕਟ ਹੁੰਦੀਆਂ ਘੁੰਮ
ਓਕੇਜਨ ਦੀ ਤਾਂ ਲੋੜ ਹੁੰਦੀ ਹੈ ਕਿ ਜੇਕਰ ਤੁਹਾਡਾ ਕੋਈ ਸਗਾ ਸੰਬੰਧੀ ਉੱਥੇ ਉਹਨਾਂ ਦੇ ਘਰੇ ਕੋਈ ਖੰਡ ਪਾਠ ਰੱਖਿਆ, ਕਿਸੇ ਦਾ ਕੋਈ ਬਰਥਡੇ ਹੈ, ਕਿਸੇ ਦਾ ਕੋਈ ਵਿਆਹ ਹੈ, ਉਹ ਤੁਸੀਂ ਅਟੈਂਡ ਕਰਨ ਲਈ ਉਹ ਵਿਜ਼ਟਰ ਵੀਜ਼ਾ। ਜੇਕਰ ਉਹ ਨਹੀਂ ਆਉਂਦਾ ਤਾਂ ਫਿਰ ਅਸੀਂ ਟੂਰਿਸਟ ਕਿ ਅਸੀਂ ਘੁੰਮਣ ਫਿਰਨ ਲਈ ਜਾ। ਗੁਰਿੰਦਰ ਜੀ, ਜਿਹੜਾ ਤੁਸੀਂ ਮੁੱਦਾ ਉਠਾਇਆ ਦੇ ਨਾਲ ਇੱਕ ਰਿਲੇਟਡ ਬਹੁਤ ਸਵਾਲ, ਜਿਹੜਾ ਸਭ ਤੋਂ ਜ਼ਿਆਦਾ ਡਰ ਪੰਜਾਬੀਆਂ ਦੇ ਮਨਾਂ 'ਚ, ਮੇਰਾ ਤਾਂ ਹੈ ਨਹੀਂ ਜੀ ਕੋਈ USA 'ਚ, ਮੈਨੂੰ ਤਾਂ ਸਪੌਂਸਰ ਨਹੀਂ ਕੋਈ ਭੇਜ ਸਕਦਾ, ਕੋਈ ਦਿੱਕਤ ਨਹੀਂ, ਮੈਂ ਕੀ ਕਰ ਸਕਦਾ, ਇਹ ਸਭ ਤੋਂ ਵੱਡਾ ਸਵਾਲ ਹੈ। ਸਭ ਤੋਂ ਵੱਡਾ ਡਰ ਹੈ ਇੱਥੇ ਮੇਰਾ USA ਦੇ ਵਿੱਚ ਬਹੁਤ ਵਧੀਆ ਜਗ੍ਹਾ ਜੀ ਲਾਸ ਵੇਗਸ, ਕਿ ਉਹਨੂੰ ਅਸੀਂ ਸਿਨ ਸਿਟੀ ਕਹਿੰਦੇ ਹਾਂ, ਕਿ ਜਿਹੜੀ ਕਿ ਰਾਤ ਸਵੇਰ ਜਦੋਂ ਦਿਨ ਚੜ੍ਹਦਾ ਸੁੱਤੀ ਹੁੰਦੀ ਹੈ, ਅਤੇ ਜਦੋਂ ਸ਼ਾਮ ਨੂੰ ਮਤਲਬ ਸੂਰਜ ਅਸਤ ਹੁੰਦਾ ਵਾ ਅਤੇ ਉਹ ਦੁਨੀਆ ਜਿਹੜੀ ਆ ਮਸਤ ਹੋ ਜਾਂਦੀ ਹੈ ਉੱਥੇ, ਕਿ ਮਤਲਬ ਉੱਥੇ ਕਹਿ ਲਓ ਕਿ ਵੀ ਇਹ ਪੂਰੀ ਦੁਨੀਆ ਦੇ ਇਹ ਜਿਹੜੇ ਮੇਨ ਉਹ ਕਸੀਨੋਸ ਕਹਿ ਲਓ ਕਿ ਗੈਂਬਲਿੰਗ ਹੱਬ ਕਹਿ ਲਓ, ਉਹ ਉੱਥੇ ਹੈ, ਡਿਸਕੋਥੀਕਸ ਉੱਥੇ ਹੈ, ਬਾਰਸ ਉੱਥੇ ਹੈ, ਠੀਕ ਹੈ, ਕਲੱਬਸ ਉੱਥੇ ਹੈ। ਸੋ ਮਤਲਬ ਉਹ ਟੂਰਿਜ਼ਮ ਪਲੇਸ ਹੈ ਕਿ ਵੀ ਜਿੱਥੇ ਜਾ ਕੇ ਦੁਨੀਆ ਪੈਸਾ ਖਰਚਦੀ ਹੈ, ਕਿ ਜਿੱਥੇ ਮਤਲਬ ਇੱਕ ਰਾਤ ਦੀ ਜਿਹੜੀ ਕਲੱਬਸ ਦੀ ਕਮਾਈ ਬਿਲੀਅਨ ਡਾਲਰਸ ਦੇ ਵਿੱਚ ਹੈਗੀ ਹੈ। ਸੋ ਉੱਥੇ ਆਉਂਦਾ ਕੌਣ? ਅਮੈਰੀਕਨ ਦੀ ਗੱਲ ਕਰੀਏ ਤਾਂ ਮਤਲਬ ਉਹ ਵੀ ਹੌਲੀਡੇ ਕਰਨ ਜਾਂਦੇ ਆ, ਬਾਹਰੋਂ ਮੈਕਸੀਮਮ ਲੋਕ ਉੱਥੇ ਆਏ ਹੁੰਦੇ ਆ, ਮੈਕਸੀਮਮ 80% ਲੋਕ ਬਾਹਰੋਂ ਆਏ ਹੁੰਦੇ ਆ। ਸੋ ਵੀਜ਼ਾ ਮਿਲਦੇ ਆ ਅਤੇ ਲੋਕ ਜਾਂਦੇ ਆ, ਠੀਕ ਹੈ ਜੀ। ਯਾਨੀ ਕਿ ਤੁਹਾਡੇ ਕਹਿਣ ਤੋਂ ਭਾਵ ਹੈ ਕਿ ਜੇ ਟੂਰਿਸਟ ਤੌਰ 'ਤੇ ਜਾਣਾ, ਜੇ ਕੋਈ ਰਿਸ਼ਤੇਦਾਰ ਨਹੀਂ ਹੈ ਤਾਂ ਹੋਟਲ ਬੁਕਿੰਗ, ਹੋਟਲ ਬੁਕਿੰਗ 'ਤੇ ਜਾ ਸਕਦੇ, ਜਿਹੜਾ ਖਰਚਾ ਸਿਰਫ 2000 ਰੁਪਏ ਆਉਂਦਾ। ਸੋ ਹੁਣ ਆਪਾਂ ਗੱਲ ਕਰਦੇ ਦੁਨੀਆ ਦਾ, ਪੰਜਾਬ ਦੇ ਵਿੱਚ ਜਿਹੜੇ ਬੰਦੇ ਵੀ ਸ਼ੋਅ ਦੇਖ ਰਹੇ ਆ, ਕੋਈ ਵੀ ਬੰਦਾ ਮਤਲਬ ਕੋਈ ਵੀ ਬੰਦਾ USA ਘੁੰਮਣ ਫਿਰਨ ਲਈ ਜਾ ਸਕਦਾ ਵੈ। ਸ਼ਰਤ ਹੈ, ਇੱਕ ਕਾਗਜ਼ਾਂ ਦੀ ਲਿਸਟ ਹੈ ਕਿ ਉਹਦੇ ਕਾਗਜ਼ ਪੂਰੇ ਹੋਣੇ ਚਾਹੀਦੇ ਆ, ਬੰਦੇ ਦੀ ਆਪ ਉੱਥੇ ਫਿੰਗਰ ਪ੍ਰਿੰਟ ਹੁੰਦੇ ਆ, ਬੰਦੇ ਨੇ ਆਪ ਉੱਥੇ ਇੰਟਰਵਿਊ 'ਚ ਪ੍ਰਜੈਂਟ ਹੋਣਾ, ਤੁਹਾਨੂੰ ਪੰਜਾਬੀ ਬੋਲਣੀ ਆਉਂਦੀ ਹੈ, ਇਹਦੇ ਲਈ ਕਿਸੇ ਆਲਸੀ ਕਿਸੇ ਅੰਗਰੇਜ਼ੀ ਦੀ ਲੋੜ ਨਹੀਂ ਹੁੰਦੀ, ਤੁਸੀਂ ਪੰਜਾਬੀ 'ਚ ਕਹਿੰਦੇ ਹੋ ਪੰਜਾਬੀ ਦੇ ਵਿੱਚ ਇੰਟਰਵਿਊ ਦੇ ਸਕਦੇ ਹੋ, ਹਿੰਦੀ 'ਚ ਕਹਿੰਦੇ ਹੋ ਹਿੰਦੀ ਦੇ ਸਕਦੇ ਹੋ, ਇੰਗਲਿਸ਼ ਕਹਿੰਦੇ ਇੰਗਲਿਸ਼ ਦੇ ਸਕਦੇ ਹੋ, ਕਿਸੇ ਵੀ ਲੈਂਗੁਏਜ ਦੇ ਵਿੱਚ ਤੁਸੀਂ ਇੰਟਰਵਿਊ ਦੇ ਸਕਦੇ ਹੋ। ਉਹਦੇ ਵਿੱਚ ਉਹਨਾਂ ਨੇ 2 ਮਿੰਟ ਲਾਣੇ, ਸਿਰਫ 2 ਮਿੰਟ ਲਾਣੇ ਵੀਜ਼ਾ ਅਫਸਰ ਨੇ ਤੁਹਾਨੂੰ। ਮੋਸਟਲੀ ਗੁਰਿੰਦਰ ਜੀ ਮੈਂ ਵੀ ਦੇਖਿਆ ਸੀ ਇੰਟਰਵਿਊ, ਮੇਰੇ ਯਾਦ ਹੈ ਉਹ 'ਚ ਪਹਿਲਾ ਸਵਾਲ ਆ ਜਾਂਦਾ ਕਿਉਂ ਚੱਲੇ ਹੋ, ਵਾਪਸ ਆ ਜਾਓ, ਆ ਲੱਗਾ ਕਿ 2 ਮਿੰਟ ਲਾਣੇ, 2 ਮਿੰਟ ਵੀ ਮੈਂ ਨਾ ਬਹੁਤ ਜ਼ਿਆਦਾ, 2 ਮਿੰਟਾਂ 'ਚ ਉਹਨੇ ਵਿਹਲਾ ਕਰ ਦੇਣਾ ਵੀਜ਼ਾ ਅਫਸਰ ਨੇ। ਉੱਥੇ ਜਿਹੜੇ ਅੰਬੈਸੀ ਦੇ ਵਿੱਚ ਗੋਰੇ ਆ ਉਹ ਵੀ ਪੰਜਾਬੀ ਹਿੰਦੀ ਬੋਲਦੇ, ਸੋ ਇੰਨੇ ਉਹ ਬੰਦੇ ਟ੍ਰੇਨਡ ਹੈਗੇ ਆ। ਸੋ ਇਸ ਕਰਕੇ ਉੱਥੇ ਜਿਹੜਾ ਵਾ ਕਿ ਉਹਨਾਂ ਨੇ ਸਿਰਫ ਜੱਜਮੈਂਟ ਕਰਨੀ ਹੈ ਕਿ ਇਹ ਬੰਦਾ ਜੈਨੂਇਨ ਹੈ ਕਿ ਨਾਨ ਜੈਨੂਇਨ ਹੈ। ਤੁਹਾਡੇ ਚਿਹਰੇ ਤੋਂ ਉਹਨੇ 2 ਮਿੰਟ 'ਚ ਪੜ੍ਹ ਲੈਣਾ, ਇੱਕ ਬੰਦਾ ਉਹ ਜਾਂਦਾ ਪਸੀਨਾ ਆ ਰਿਹਾ ਬਾਹਰ, ਠੰਡ ਪੈ ਰਹੀ ਉਹਨੂੰ ਪਸੀਨਾ ਆ ਰਿਹਾ, ਹੱਥ ਕੰਬੀ ਜਾ ਰਹੇ, ਉਹ ਪੁੱਛਦਾ ਕਿੱਥੇ ਜਾ ਰਹੇ, ਉਹਨੂੰ ਕੁਛ ਨਹੀਂ ਸਮਝ ਆਉਂਦੀ ਵੀਜ਼ਾ ਰਿਜੈਕਟ। ਇੱਕ ਬੰਦਾ ਹੁੰਦਾ ਕਹਿੰਦਾ ਜੀ ਹਾਂਜੀ ਜੀ ਸਰ ਪੁੱਛੋ ਜੀ ਕੀ ਪੁੱਛਣਾ, ਉਹ ਬੰਦਾ ਉਹਦਾ ਕੌਨਫੀਡੈਂਸ ਦੇਖਦਾ, ਉਹ ਕਹਿੰਦਾ ਠੀਕ ਹੈ ਜੀ ਜਾਓ, ਕੁਛ ਨਹੀਂ ਪੁੱਛਣਾ, ਮੌਜਾ ਕਰੋ, ਹੈ ਫਨ, ਮਤਲਬ ਹੌਲੀਡੇ ਕਰੋ ਆਪਣੇ ਵਧੀਆ ਜਾ ਕੇ। ਬਟ ਤੁਹਾਡਾ ਜੇਕਰ ਮੈਂ ਕਹਿੰਦਾ ਕਿ ਵੀ ਜ਼ਿੰਦਗੀ 'ਚ ਕਾਮਯਾਬ ਹੋਣਾ, ਇਮੀਗ੍ਰੇਸ਼ਨ ਹਿਸਟਰੀ ਦੀ ਜੇ ਮੈਂ ਗੱਲ ਕਰਨ ਗਿਆ ਕਿ ਕਿਸੇ ਵੀ ਕੰਟਰੀ ਜਾ ਕੇ ਤੁਸੀਂ ਸੈਟਲ ਹੋਣਾ ਚਾਹੁੰਦੇ ਹੋ, ਤੁਸੀਂ ਇੱਥੋਂ ਜੋ ਕਹਿ ਕੇ ਵੀਜ਼ਾ ਲੈਂਦੇ ਹੋ, ਜੇਕਰ ਉਹ ਤੁਸੀਂ ਸ਼ਰਤਾਂ ਪੂਰੀਆਂ ਕਰਦੇ ਹੋ, ਉਹ ਸਰਕਾਰਾਂ ਆਪ ਵੈਲਕਮ ਕਰਦੀਆਂ ਤੁਹਾਨੂੰ ਅੱਗੇ ਪੱਕੇ ਤੌਰ ਤੱਕ ਪਹੁੰਚਾਉਣ ਦੇ ਵਿੱਚ, ਠੀਕ ਹੈ। ਬਟ ਇੱਕ ਜਿਹੜਾ ਰਸਤਾ ਹੈ, ਜਦੋਂ ਅਸੀਂ ਇੱਥੋਂ ਵੀਜ਼ਾ ਲਈਦਾ, ਜੋ ਕਹਿ ਕੇ ਅਸੀਂ ਵੀਜ਼ਾ ਲਿੱਤਾ, ਜੇ ਅਸੀਂ ਉਹਨਾਂ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਹਾਂ, ਤਾਂ ਗਾਂਹ 'ਚ ਸਾਡੀ ਸਾਰੀ ਜ਼ਿੰਦਗੀ ਹੀ ਹੈ ਕਿ ਸਾਨੂੰ ਕਦੀ ਵੀ ਵੀਜ਼ਾ ਲੈਣ ਦੇ ਵਿੱਚ ਉਹ ਆਪਣਾ ਜਿਹੜਾ ਵਾ ਪ੍ਰੋਬਲਮ ਨਹੀਂ ਆਉਂਦੀ। ਪ੍ਰੋਬਲਮ ਹਮੇਸ਼ਾ ਉਹਨਾਂ ਐਪਲੀਕੈਂਟਸ ਨੂੰ ਹੀ ਆਉਂਦੀ ਹੈ, ਇੱਥੇ ਅੰਬੈਸੀ ਨੂੰ ਜੋ ਕਹਿ ਕੇ ਅਸੀਂ ਵੀਜ਼ਾ ਲਿੱਤਾ, ਉਹਨੂੰ ਜਾ ਕੇ ਅਸੀਂ ਫੁਲਫਿਲ ਜੇ ਨਹੀਂ ਕਰਦੇ। ਲਓ ਜੀ, ਅਗਲੀ ਸ਼ੁਰੂਆਤ ਕਰਦੇ ਹਾਂ। 3 ਟੌਪਿਕ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਪਹਿਲਾਂ ਸ਼ੁਰੂਆਤ ਇੱਥੋਂ ਕਰਾਂਗੇ ਕਿ ਸਕੋਪ ਇਨ ਸਿੰਗਾਪੁਰ, ਸਕੋਪ ਇਨ ਨਿਊਜ਼ੀਲੈਂਡ ਐਂਡ ਆਸਟ੍ਰੇਲੀਆ। ਬਹੁਤ ਸਾਰੇ ਵਿਦਿਆਰਥੀਆਂ ਦੇ ਮਨਾਂ 'ਚ ਹੁੰਦਾ ਕਿ ਚਲੋ ਵੀਜ਼ਾ ਵੀ ਲੱਗ ਗਿਆ, ਪੜ੍ਹਨ ਵੀ ਚਲੇ ਗਏ, ਪੜ੍ਹਨ ਤੋਂ ਬਾਅਦ ਕੀ ਹੈ ਆਫਟਰ ਕੰਪਲੀਸ਼ਨ ਆਫ ਕੋਰਸਿਸ। ਉਸ ਤੋਂ ਪਹਿਲਾਂ ਇੱਕ ਹੋਰ ਇੰਪੋਰਟੈਂਟ ਸਵਾਲ ਇਹ ਪੈਦਾ ਹੋ ਜਾਂਦਾ ਕਿ ਜਿਹੜਾ ਪਿਛਲੇ ਸ਼ੋਅ ਦੇ ਨਾਲ ਲੜੀ ਜੁੜ ਰਹੀ ਹੈ, ਅਸੀਂ ਇੱਕ ਅਧੂਰਾ ਛੱਡਿਆ ਸੀ ਸਵਾਲ ਕਿ ਰਿਜੈਕਸ਼ਨ ਵੀ ਆ ਰਹੀ ਹੈ, ਬਹੁਤ ਵੱਡੇ ਪੱਧਰ 'ਤੇ ਸਕਸੈਸ ਵੀ ਨੇ, ਇੱਥੇ ਏਜੰਟਸ ਦਾ ਕੀ ਰੋਲ ਰਹਿ ਜਾਂਦਾ? ਜਿਵੇਂ ਆਪਾਂ ਪਿਛਲੇ ਵਾਰੀ ਗੱਲ ਕੀਤੀ ਸੀ ਕਿ ਸਾਰਾ ਕੁਝ ਹੋਣ ਦੇ ਬਾਵਜੂਦ ਇੱਕ ਪ੍ਰੋਫਾਈਲ ਵੀ ਆਪਾਂ ਸਾਂਝੀ ਕੀਤੀ ਸੀ ਕਿਰਨਦੀਪ ਕੌਰ ਨਾਲ, ਜਿਹਨੂੰ ਜਵਾਬ ਮਿਲ ਗਿਆ ਸੀਗਾ, ਏਜੰਟ ਦਾ ਰੋਲ ਅੱਜ ਦੀ ਡੇਟ ਦੇ ਵਿੱਚ ਕੀ ਰਹਿ ਜਾਂਦਾ? ਕਿ ਏਜੰਟ ਦਾ ਰੋਲ ਸਿਰਫ ਇਹੀ ਹੈ ਕਿ ਆਪਣੀ ਕੰਪਨੀ ਖੋਲ੍ਹ ਕੇ ਵਿਦੇਸ਼ਾਂ ਦੇ ਵਿੱਚ ਬੈਠ ਕੇ ਓਪਰੇਟ ਕਰੇ, 10ਵੀਂ ਵਾਲੀਆਂ ਕੁੜੀਆਂ ਰੱਖੇ? ਇਹ ਦੇਖੋ ਜੀ, ਇਹ ਅੱਜ ਦੀ ਡੇਟ 'ਚ ਮੈਂ ਦੇਖਦਾ ਕਿ ਵੀ ਨੋਰਮਲੀ ਇਹ ਕਾਫੀ ਏਜੰਟਸ ਇੱਦਾਂ ਨੇ ਕਿ 10ਵੀਂ 12ਵੀਂ ਪਾਸ ਕੁੜੀਆਂ ਰੱਖੀਆਂ ਹੀ ਆ, ਕਿ ਵੀ ਉਹਨਾਂ ਨੂੰ ਆਪ ਨੂੰ ਵਿਚਾਰੀਆਂ ਨੂੰ ਪੂਰੀ ਨੌਲੇਜ। ਮਾਫੀ ਚਾਹੂੰਗਾ, ਬਹੁਤ ਟੈਕਨੀਕਲ ਪੁਆਇੰਟ ਦਿਮਾਗ ਦੇ ਵਿੱਚ ਆ ਰਿਹਾ ਤੁਹਾਡੀ ਇੰਡਸਟਰੀ ਪ੍ਰਤੀ, ਖਾਸ ਤੌਰ 'ਤੇ ਤੁਹਾਡੀ ਨਹੀਂ ਮੈਂ ਕਹੂੰਗਾ, ਮੈਂ ਆਪਣੀ ਵੀ ਕਹੂੰਗਾ ਕਿਉਂਕਿ ਮੈਂ ਵੀ ਇਹ 'ਚ ਰਚ ਮਿਚ ਵਿੱਚ। ਬਿਲਕੁਲ ਜੀ, ਇੱਕ ਵਕੀਲ ਪ੍ਰੈਕਟਿਸ ਕਰਦਾ, ਬਹੁਤ ਵੱਡੇ ਇੱਕ ਨਾਮੀ ਵਕੀਲ ਬਣਦਾ, ਅਤੇ ਉਹਨੂੰ ਉਹਦੀ ਆਪਾਂ ਕਾਬਲੀਅਤ ਦੇਖ ਕੇ ਉਹਨੂੰ ਕਾਗਜ਼ ਦੇ ਦਿੰਦੇ ਕਿ ਇਹ ਮੇਰਾ ਕੇਸ ਲੜੂਗਾ। ਜੇ ਅੱਗੇ ਹੋਣੇ ਛੋਟੇ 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 ਵਕੀਲ ਰੱਖੇ ਹੋਣ ਤਾਂ ਉਹਦੀ ਕਾਬਲੀਅਤ ਦਾ ਕੀ ਫਾਇਦਾ? ਮੇਰਾ ਸਵਾਲ ਹੈ। ਉਹਨਾਂ ਦੀ ਪ੍ਰੈਕਟਿਸ ਹੈ, ਉਹਨਾਂ ਦੀ ਪ੍ਰੈਕਟਿਸ ਆਉਂਦੀ ਹੈ, ਜਿਹੜੇ ਛੋਟੇ ਛੋਟੇ ਵਕੀਲ ਰੱਖੇ ਹੋਏ ਆ, ਇਹ ਉਹਨਾਂ ਦੀ ਪ੍ਰੈਕਟਿਸ ਆ ਗਈ ਹੈ, ਕਿਉਂਕਿ ਜਿਹੜਾ ਵੱਡਾ ਵਕੀਲ ਹੈ ਉਹਨੇ ਅੱਗੇ ਆਪਣੇ 10 ਬੰਦੇ ਅੱਗੇ ਥੱਲੇ ਰੱਖੇ, ਪਹਿਲੇ ਦੇ
ਬਿਲਕੁਲ ਇਹਦੇ ਵਿੱਚ ਇਹ ਹੈ ਕਿ ਬੰਦਾ ਆਪ ਜਿਹੜਾ ਮੇਨ ਨੁਮਾਇੰਦਾ ਉਹ ਆਪ ਉਹਰੇ ਪੱਲੇ ਕੀ ਹੈ ਇਹ ਦੇਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਇਹ ਆਪਣੀ ਪੜ੍ਹਾਈ ਆਪ ਕਿਉਂ ਨਹੀਂ ਹੈਂਡਲ ਕਰਦਾ ਤੁਸੀਂ ਮੇਰੇ ਦਿਲ ਦੀ ਗੱਲ ਕਹਿ ਲਈ ਕਿਤੇ ਇਹ ਵਾਲੀ ਚੀਜ਼ ਹੋ ਜਾਵੇ ਤਾਂ ਮਜ਼ਾ ਹੀ ਆ ਜਾਵੇ ਪੰਜਾਬ 'ਚ ਇਹ ਜਿਹੜੇ ਉਹ ਛੋਟੇ ਛੋਟੇ ਉਹ ਜਿਹੜੇ ਹੁੰਦੇ ਨਾ ਪੌਂਚਾਂ ਵਾਲੇ ਆਹ ਮੇਚੀ ਟੀਟਾ ਟੀਨੂ ਇਹ ਇੱਦਾਂ ਦੇ ਜਿਹੜੇ ਬੰਦੇ ਕਿ ਜਿਹੜੇ ਜੰਟੀਆਂ ਕਰਦੇ ਘੁੰਮ ਫਿਰ ਕੇ ਜਿਨ੍ਹਾਂ ਦੀ ਕੰਪਨੀਆਂ ਦਾ ਕੋਈ ਨਾਮ ਨਹੀਂ ਇਹ ਉਹ ਇਹ ਵਾਲਾ ਜ਼ਰਾ ਵਾ ਸਾਰਾ ਕਾਰੋਬਾਰ ਚਲਾਉਂਦੇ ਸੋ ਜਿਹੜਾ ਹੈਗਾ ਵਾ ਕਿ ਵੀ ਮੇਜਰ ਛੋਟਾ ਜੇਕਰ ਅਸੀਂ ਕਰ ਲਈਏ ਇਹ ਜਿਹੜਾ ਇਹਨਾਂ ਨੇ ਕੀਤਾ ਕਿ ਵੀ ਕਾਫੀ ਇੱਦਾਂ ਦੇ ਕੰਸਲਟੈਂਟ ਦੇਖੇ ਗਏ ਕਿ ਵੀ ਜਿਨ੍ਹਾਂ ਦੇ ਅੱਗੇ ਕਾਉਂਸਲਰਸ ਆਉਂਦਾ ਜਾਂਦਾ ਹੀ ਕੁਛ ਨਹੀਂ ਬਸ ਜੀ ਬੈਠੇ ਹੋਏ ਹੈ ਹੋਰ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਕਿ ਬਸ ਇਹ ਜੀ ਕਿ ਵੀ ਟਾਰਗੇਟ ਮਿਲਿਆ ਇਨਸੈਂਟਿਵ ਪੂਰਾ ਕਰਨਾ ਹੈ ਲਹੂ ਪੀ ਲੈਣਾ ਕਿ ਵੀ ਜੀ ਆਓ ਸਾਡੇ ਕੋਲ ਫੋਨ ਕਰ ਕਰਕੇ ਅੱਜ ਕੱਲ੍ਹ ਤਾਂ ਇੱਦਾਂ ਵੀ ਹੋ ਗਿਆ ਕਿ ਵੀ ਜਦੋਂ ਤੁਸੀਂ ਆਇਲਸ ਦੇਣ ਜਾਂਦੇ ਹੋ ਨਾ ਸੋ ਜਦੋਂ ਤੁਸੀਂ ਆਇਲਸ ਦੇਣ ਜਾਂਦੇ ਹੋ ਉੱਥੇ ਬਾਹਰ ਉਹ ਜਿਹੜੇ ਬੰਦਿਆਂ ਤੁਸੀਂ ਫਾਰਮ ਸਿਕਿਉਰਿਟੀ ਵਾਲੇ ਨੂੰ ਫਿਲ ਕਰਦੇ ਹੋ ਏਜੰਟ ਇੱਥੋਂ ਤੱਕ ਗਿਰ ਚੁੱਕੇ ਹੋਏ ਆ ਕਿ ਵੀ ਉਹਨਾਂ ਨੂੰ ਪੈਸੇ ਦੇ ਕੇ ਉਹ ਸਿਕਿਉਰਿਟੀ ਗਾਰਡਾਂ ਨੂੰ ਪੈਸੇ ਦੇ ਕੇ ਤੁਹਾਡਾ ਡਾਟਾ ਉਹਨਾਂ ਕੋਲ ਲੈ ਲੈਂਦੇ ਆ ਜਿਸ ਦਿਨ ਤੁਸੀਂ ਪੇਪਰ ਦੇ ਕੇ ਬਾਹਰ ਆਉਂਦੇ ਹੋ ਅਗਲੇ ਦਿਨ ਹੀ ਫੋਨ ਆਉਣੇ ਸ਼ੁਰੂ ਹੋ ਜਾਂਦੇ ਆ ਹਾਂਜੀ ਜੀ ਮੁਬਾਰਕਾਂ ਜੀ ਤੁਸੀਂ ਆਇਲਸ ਦਿੱਤਾ ਜੀ ਦੱਸੋ ਤੁਸੀਂ ਕਿਹੜੀ ਕੰਟਰੀ ਬਾਰੇ ਜਾਣਨਾ ਚਾਹੁੰਦੇ ਹੋ ਜਾਂ ਉੱਥੇ ਮੈਸੇਜਸ ਆਉਣੇ ਸ਼ੁਰੂ ਹੋ ਜਾਂਦੇ ਰਵਿੰਦਰ ਜੀ ਗੱਲ ਇਹ ਉਹਨੂੰ ਮੈਂ ਕਹਿੰਦਾ ਕਿ ਵੀ ਚੀਪ ਪਬਲਿਸਿਟੀ ਕਿ ਉਹ ਬੰਦਾ ਜਿਹੜਾ ਨਾ ਉਹ ਇਸ ਚੀਜ਼ ਨੂੰ ਰਣਵੀਰ ਇਹ ਬੜੀ ਇਹ ਸੀਰੀਅਸ ਚੀਜ਼ ਹੈ ਮੈਂ ਰੋਕ ਰਿਹਾ ਇਸ ਕਰਕੇ ਤੁਹਾਨੂੰ ਤੁਹਾਡੀ ਗੱਲ ਨਾਲ ਬਹੁਤ ਪੁਰਾਣੀ ਗੱਲ ਕੀ ਯਾਦ ਆਈ ਹੈ ਛੋਟੇ ਹੁੰਦਿਆਂ ਦਾਦੀ ਤੇ ਦਾਦੇ ਨੂੰ ਕਹਾਣੀ ਸੁਣਾਉਂਦੇ ਹੁੰਦੇ ਸੀਗੇ ਕਿ ਇੱਕ ਜਿੰਨ ਹੁੰਦਾ ਸੀ ਜੋ ਆਦਮਬੋ ਕਰਦਾ ਸੀ ਉਹ ਜਿੰਨ ਦਾ ਰੂਪ ਮੈਨੂੰ ਅੱਜ ਕਿਤੇ ਨਾ ਕਿਤੇ ਬਿਲਕੁਲ ਆਦਮਬੋ ਖੁਸ਼ਬੋ ਆ ਜਾਏ ਕਿਸੇ ਚੋਂ ਕਿ ਬਾਹਰ ਜਾਣਾ ਚਾਹੁੰਦਾ ਤੁਸੀਂ ਗੱਲ ਕੀਤੀ ਹਰ ਜਗ੍ਹਾ ਨਾਕਾ ਲਾ ਲੈਣਾ ਬਸ ਚਾਹੇ ਉਹ ਮੈਸੇਜ ਦੇ ਜ਼ਰੀਏ ਆਇਲ ਸੈਂਟਰਾਂ ਦੇ ਵਿੱਚ ਹੈਗਾ ਜਾਂ ਕਿਤੇ ਵੀ ਹੋਵੇ ਦੇਖੋ ਜੀ ਚੈਨਲਸ ਨੇ ਫਿਲਟਰ ਕਰਦੇ ਕਿ ਵੀ ਆਹ ਬੰਦਾ ਬਿਲਕੁਲ ਠੀਕ ਹੈ ਆਹ ਬੰਦਾ ਬਿਲਕੁਲ ਠੀਕ ਹੈ ਆਹ ਬੰਦਾ ਬਿਲਕੁਲ ਠੀਕ ਹੈ ਕਿ ਜੀ ਇਹ ਤੁਸੀਂ ਆ ਕੇ ਲੋਕਾਂ 'ਚ ਅਵੇਅਰਨੈਸ ਚਲੋ ਠੀਕ ਹੈ ਉਹਦੇ ਬਾਅਦ 'ਚ ਦੂਸਰੀ ਚੀਜ਼ ਇਹ ਵੀ ਆਉਂਦੀ ਰਣਵੀਰ ਇਹ ਜਿਹਦੀ ਚੀਜ਼ ਆਉਂਦੀ ਕਿ ਵੀ ਆਪਾਂ ਗੱਲ ਕਰ ਰਹੇ ਕਿ ਵੀ ਜਿਹੜਾ ਡਾਟਾ ਉੱਥੋਂ ਸਿਕਿਉਰਿਟੀ ਗਾਰਡ ਵਾਲੇ ਟਾਈਪ ਦੇ ਬੰਦੇ ਕੋਲੋਂ ਡਾਟਾ ਚੋਰੀ ਕਰਦੇ ਠੀਕ ਹੈ ਜਿਹਦੀ ਕਿ ਲਿਖਤ ਕੰਪਲੇਂਟ ਬ੍ਰਿਟਿਸ਼ ਕਾਉਂਸਲ ਐਂਡ ਆਈ ਡੀ ਬੀ ਜੇ ਗਈ ਹੋਈ ਹੈ ਕਿ ਬੱਚਿਆਂ ਵੱਲੋਂ ਗਈ ਹੈ ਉਹ ਬੱਚੇ ਨੂੰ ਇੱਕ ਵਾਰੀ ਲੱਗਦਾ ਮੈਂ ਪੇਪਰ ਦੇ ਕੇ ਆਇਆ ਕਿ ਏਜੰਟਾਂ ਦੇ ਮੈਸੇਜ ਆਉਣੇ ਸ਼ੁਰੂ ਹੋ ਗਏ ਯਾਰ ਇਹ ਤਾਂ ਬਿਲਕੁਲ ਉੱਪਰ ਪਹੁੰਚ ਮੈਂ ਕਹਿੰਦਾ ਜੀ ਕਿ ਉਹ ਜਿਹੜੇ ਬੰਦਿਆਂ ਦੇ ਮੈਸੇਜ ਆਉਂਦੇ ਨਾ ਜੋ ਅਸੀਂ ਪੇਪਰ ਦੇ ਕੇ ਆਉਂਦੇ ਹੋ ਔਰ ਤੁਹਾਡਾ ਲਹੂ ਪੀ ਲੈਂਦੇ ਕਿ ਤੁਸੀਂ ਕਿਸੇ ਦੇ ਬੰਦੇ ਕੋਲ ਗਏ ਨਹੀਂ ਫਿਰ ਵੀ ਤੁਹਾਨੂੰ ਫੋਨ ਆਉਣੇ ਸ਼ੁਰੂ ਹੋ ਗਏ ਇਹਨਾਂ ਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਗਿਆ ਉਹ ਪਹੁੰਚ ਕੋਈ ਨਹੀਂ ਉਹ ਥਰਡ ਕਲਾਸ ਵਿਚਾਰੇ ਭੁੱਖ ਨਾਲ ਟੱਕਰਾਂ ਮਾਰਨ ਡੇ ਆ ਕਿ ਜਿਨ੍ਹਾਂ ਨੂੰ ਸਿਰਫ ਔਰ ਸਿਰਫ ਜਿਹੜਾ ਵਾ ਕਿ ਵੀ ਉਹ ਕਿਸੇ ਵੀ ਤਰੀਕੇ ਇਹ ਤੁਹਾਨੂੰ ਇੰਪ੍ਰੈਸ ਕਰਕੇ ਆਪਣੇ ਦਫ਼ਤਰ ਬੁਲਾ ਕੇ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਤੁਹਾਨੂੰ ਇਨਰੋਲ ਕਰਨਾ ਵਾ ਤੁਹਾਡੇ ਕੋਲ ਪੈਸੇ ਕਢਾਉਣੇ ਸੋ ਇਸ ਕਰਕੇ ਜਦੋਂ ਵੀ ਤੁਹਾਨੂੰ ਕੋਈ ਇੱਦਾਂ ਦਾ ਮੈਸੇਜ ਆਵੇ ਉਹਨੂੰ ਸਭ ਤੋਂ ਪਹਿਲੇ ਡਿਲੀਟ ਕਰੋ ਜਿਹੜਾ ਬੰਦਾ ਤੁਹਾਡਾ ਆਇਲਸ ਦਾ ਡਾਟਾ ਚੋਰੀ ਕਰਕੇ ਤੁਹਾਡਾ ਡਾਟਾ ਚੋਰੀ ਕਰ ਸਕਦਾ ਕਿ ਉਹ ਇੱਕ ਮੈਂ ਕਹੂੰਗਾ ਕਿ ਵੀ ਕੋਈ ਚੋਰ ਨਾਮ ਹੀ ਆ ਗਿਆ ਕਿ ਵੀ ਜਿਹੜਾ ਬੰਦਾ ਤੁਹਾਡਾ ਡਾਟਾ ਚੋਰੀ ਕਰਕੇ ਤੁਹਾਨੂੰ ਕਾਲ ਕਰ ਰਿਹਾ ਕਿ ਉਹ ਆਪ ਕਿਸ ਕਰੈਕਟਰ ਦਾ ਬੰਦਾ ਹੋਊਗਾ ਇਹ ਤੁਸੀਂ ਜੱਜ ਕਰਦੇ ਹੈਗੇ ਹੋ ਅੰਦਾਜ਼ਾ ਲਾ ਸਕਦੇ ਹੋ ਕਿ ਵੀ ਉਹ ਇੱਕ ਤੁਸੀਂ ਕਿਤੇ ਚੱਲੇ ਹੋ ਉੱਥੇ ਉਹ ਡਾਟਾ ਚੋਰੀ ਹੋ ਗਿਆ ਤਾਂ ਕੱਲ੍ਹ ਨੂੰ ਕੀ ਸ਼ਰਤਾਂ ਤੁਸੀਂ ਬਾਹਰ ਪੜ੍ਹਨ ਲਈ ਜਾਓਗੇ ਜਿਸ ਕਾਲਜ ਉਹ ਤੁਹਾਡਾ ਡਾਟਾ ਦੂਜੇ ਕਾਲਜ ਨੂੰ ਨਹੀਂ ਵੇਚੂਗਾ ਪੈਸੇ ਦੇ ਚੱਕਰ ਦੇ ਵਿੱਚ ਕਿ ਵੀ ਕੱਲ੍ਹ ਨੂੰ ਜਦੋਂ ਪੀ ਆਰ ਦੇ ਰਸਤੇ ਜਾਣਾ ਕਿ ਤੁਹਾਡੇ ਕਰੀਅਰ ਦੇ ਵਿੱਚ ਆਪ ਉਹੀ ਲੋਕ ਰੋੜੇ ਪਾਣਗੇ ਕਿਉਂਕਿ ਡਾਟਾ ਵੇਚ ਰਿਹਾ ਉਹਨੇ ਡਾਟਾ ਤੁਹਾਡਾ ਖਰੀਦਿਆ ਤਾਂ ਗਾਂਹ ਨੂੰ ਤੁਹਾਡਾ ਹੀ ਡਾਟਾ ਵੇਚਣਾ ਵਾ ਸੋ ਇਸ ਕਰਕੇ ਇਹ ਜਿਹੜਾ ਡਾਟਾ ਪ੍ਰੋਟੈਕਸ਼ਨ ਐਕਟ ਦੇ ਅੰਦਰ ਇਹ ਸਭ ਤੋਂ ਵੱਡਾ ਜਿਹੜਾ ਵਾ ਕਿ ਇਹ ਇਸ ਚੀਜ਼ ਨੂੰ ਅਬਿਊਜ਼ ਕੀਤਾ ਜਾਂਦਾ ਪਿਆ ਵਾ ਕਿ ਜਿਹਦੇ ਤੋਂ ਮੈਂ ਕਹੂੰਗਾ ਕਿ ਇਹ ਤੁਸੀਂ ਆਪ ਇਸ ਚੀਜ਼ ਤੋਂ ਅਵੇਅਰ ਰਹੋ ਕਿ ਵੀ ਜਿਸ ਬੰਦੇ ਦੇ ਅਸੀਂ ਦਫ਼ਤਰ 'ਚ ਵਿਜ਼ਿਟ ਕੀਤਾ ਉੱਥੋਂ ਫੋਨ ਆ ਰਿਹਾ ਤਾਂ ਸਮਝ ਆ ਰਹੀ ਹੈ ਜੇ ਹੋਰ ਕਿਤੋਂ ਦਫ਼ਤਰ 'ਚੋਂ ਫੋਨ ਆ ਰਿਹਾ ਜਿੱਥੇ ਤੁਸੀਂ ਗਏ ਵੀ ਨਹੀਂ ਉਹ ਕਿਸੇ ਨੂੰ ਕੋਈ ਵੀ ਤਾਰ ਨਹੀਂ ਗਈ ਹੋਈ ਉਹ ਡਾਟਾ ਚੋਰੀ ਹੋਇਆ ਵਾ ਕਿਸੇ ਦੇ ਦਫ਼ਤਰ ਚੋਂ ਡਾਟਾ ਚੋਰੀ ਹੋ ਗਿਆ ਤੇ ਜਾਂ ਫਿਰ ਕਿਸੇ ਦਾ ਇਹ ਜਿਹੜਾ ਹੈਗਾ ਵਾ ਤੁਹਾਡਾ ਆਇਲ ਦਾ ਡਾਟਾ ਚੋਰੀ ਹੋ ਗਿਆ ਰਣਵੀਰ ਜੀ ਦੀ ਗੱਲ ਸੀ ਕਿ ਵੀ ਉਹ ਜਿਹੜਾ ਵਾ ਕਿ ਕਿਸ ਤਰੀਕੇ ਕੰਟਰੀ ਨੂੰ ਕੀਤਾ ਜਾਂਦਾ ਵਾ ਕਿ ਵੀ ਮੈਂ ਕਹਿੰਦਾ ਉਹ ਫੁੱਟਿਆਂ ਦੇ ਨਾਲ ਜਾਂ ਫੀਤਿਆਂ ਦੇ ਨਾਲ ਕੰਟਰੀ ਨੂੰ ਨਹੀਂ ਮਾਪਿਆ ਜਾਂਦਾ ਕਿ ਜਿੱਦਾਂ ਅਸੀਂ ਗੱਲ ਕਰਦੇ ਹਾਂ ਜੀ ਸਿੰਗਾਪੁਰ ਦੀ ਸਿੰਗਾਪੁਰ 'ਚ ਮੇਰੇ ਕੋਲ ਨੋਰਮਲੀ ਮੈਂ ਚੀਜ਼ ਸੁਣਨ ਨੂੰ ਮਿਲੀ ਭਾਜੀ ਬੜਾ ਛੋਟਾ ਦੇਸ਼ ਹੈ ਯਾਰ ਉੱਥੇ ਕਿੱਦਾਂ ਮਤਲਬ ਉਹ ਛੋਟਾ ਦੇਸ਼ ਹੈ ਕੋਈ ਮਤਲਬ ਬਾਕਸ ਕਮਰਾ ਦਾ ਨਹੀਂ ਕਿ ਜਿੱਥੇ ਸਾਹ ਹੀ ਨਹੀਂ ਆਉਣਾ ਹੈਗਾ ਜੀ ਖੁੱਲ੍ਹੇ ਘਰਾਂ 'ਚ ਰਹਿਣਾ ਸਿੱਖਿਆ ਜੀ ਉਹ ਛੋਟਾ ਦੇਸ਼ ਹੈ ਇਸੇ ਕਰਕੇ ਬਿਲਡਿੰਗ ਸਤਾਂ ਨੂੰ ਹੈ ਅਸੀਂ ਕਿਹੜਾ ਆਹ ਆਹ ਵਾਸ਼ਟ ਨਹੀਂ ਹੈ ਅਸੀਂ ਕਿਹੜਾ ਸਿੰਗਾਪੁਰ ਰੇਸ ਲਾਣ ਜਾਣੀ ਹੈ ਸੋ ਇਸ ਜ਼ਮੀਨ ਮੁੱਕ ਜਾਣੀ ਹੈ ਅਸੀਂ ਉੱਥੇ ਜਾਣਾ ਕਿ ਵੀ ਜਾ ਕੇ ਉੱਥੇ ਪੜ੍ਹਾਈ ਕਰਨੀ ਕਾਬਲੀਅਤ ਲੈ ਕੇ ਉਸ ਪੜ੍ਹਾਈ ਨਾਲ ਰਿਲੇਟਡ ਸਾਨੂੰ ਕੰਮ ਚਾਹੀਦਾ ਉਹ ਕੰਮ ਮਿਲ ਜੇ ਕੰਮ ਦੇ ਨਾਲ ਜਿਹੜਾ ਹੈਗਾ ਵਾ ਕਿ ਬੰਦਾ ਆਪਣੀ ਆਮਦਨੀ ਦਾ ਉਹ ਜਿਹੜਾ ਵਾ ਕਿ ਬੰਦਾ ਰੋਜ਼ਗਾਰ ਦਾ ਇੱਕ ਸਿਸਟਮ ਬਣਾਉਂਦਾ ਕਿ ਜਿਸ ਕਰਕੇ ਅੱਗੇ ਸਿਸਟਮ ਚੱਲ ਜਾਂਦਾ ਇੱਥੋਂ ਲਿੱਤੀ ਹੋਈ ਗਾਈਡੈਂਸ ਕਿ ਵੀ ਤੁਹਾਡਾ ਫਾਊਂਡੇਸ਼ਨ ਤੁਹਾਡਾ ਨੀਂਹ ਪੱਥਰ ਕਿ ਤੁਹਾਡੀ ਸਿਲੈਕਸ਼ਨ ਆਫ ਕੋਰਸ ਸਿਲੈਕਸ਼ਨ ਆਫ ਯੂਨੀਵਰਸਿਟੀ ਅਕੋਰਡਿੰਗ ਟੂ ਯੂਅਰ ਪ੍ਰੋਫਾਈਲ ਤੁਹਾਡੇ ਘਰਦਿਆਂ ਦੀ ਪ੍ਰੋਫਾਈਲ ਦੇ ਅਕੋਰਡਿੰਗ ਬੰਦਾ ਇੱਕ ਬੈਕਗਰਾਊਂਡ ਤੋਂ ਹੈ ਖੇਤੀਬਾੜੀ ਦੇ ਉਹਦਾ ਦਾਦਾ ਵੀ ਖੇਤੀਬਾੜੀ ਦਾ ਉਹਨੇ ਕਦੀ ਬੰਦੇ
ਉਹ ਵਾਲੀਆਂ ਚੀਜ਼ਾਂ ਦੀ ਅਸੈਸਮੈਂਟ ਕੋਈ ਵੀ ਨਹੀਂ ਕਰਦਾ ਹੈਗਾ। ਉਹ ਅਸੈਸਮੈਂਟ ਹੋਣੀ ਜ਼ਰੂਰੀ ਹੈ ਕਿਉਂਕਿ ਇਹ ਤੁਹਾਡਾ ਕਰੀਅਰ ਹੈ, ਇਹ ਤੁਹਾਡੀ ਜ਼ਿੰਦਗੀ ਹੈ। ਇਹ ਵਾਲਾ ਆਪਾਂ ਅਸੈਸਮੈਂਟ ਕਰ ਲੈਂਦੇ ਹਾਂ, ਗਾਂ ਸਾਨੂੰ ਸਕਸੈਸਫੁਲ ਹੋਣ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਹੈ। ਜਿਹੜੀ ਤੁਸੀਂ ਸਿੰਗਾਪੁਰ ਦੀ ਗੱਲ ਕਰ ਰਹੇ ਹੋ, ਮੈਨੂੰ ਵੀ ਜਦੋਂ ਨਿਊਜ਼ੀਲੈਂਡ ਗਏ ਸੀ ਰੁੱਕ ਕੇ ਦੋ ਦਿਨ ਡਾਕੂਮੈਂਟਰੀ ਬਣਾਉਣ ਦਾ ਇੱਕ ਮੌਕਾ ਮਿਲਿਆ। ਮੈਂ ਇਸ ਚੀਜ਼ ਨਾਲ ਬਿਲਕੁਲ ਗੁਰਿੰਦਰ ਜੈਨ ਦੇ ਨਾਲ ਸਹਿਮਤ ਹਾਂ ਕਿ ਇਸ ਉਸ ਨੂੰ ਤੁਸੀਂ ਫਿੱਤਿਆਂ ਦੇ ਨਾਲ ਨਹੀਂ ਜਾਂ ਫੋਟਿਆਂ ਦੇ ਨਾਲ ਜਾਂ ਕਿਸੇ ਵੀ ਹੋਰ ਪੈਮਾਨੇ ਦੇ ਨਾਲ ਨਹੀਂ ਮਾਪ ਸਕਦੇ ਕਿੱਡਾ ਵੱਡਾ ਕੰਟਰੀ ਹੈ। ਅਸੀਂ ਆਪਣੇ ਦੇਸ਼ 'ਚ ਕਿੰਨਾ ਘੁੰਮੇ ਹਾਂ, ਮੈਂ ਆਪ ਖੁਦ ਮਤਲਬ ਸਾਡੇ ਤੋਂ ਜੰਮੂ ਕਸ਼ਮੀਰ ਨਹੀਂ ਜਾ ਹੋਇਆ, ਕਦੇ ਤਾਜ ਮਹਿਲ ਦੇਖਣ ਦਾ ਮੌਕਾ ਨਹੀਂ ਮਿਲਿਆ। ਕਿੱਡਾ ਕੁ ਸਾਡਾ ਹੈਗਾ, ਅੰਬਾਲੇ ਤੋਂ ਜਲੰਧਰ, ਜਲੰਧਰ ਤੋਂ ਬਠਿੰਡਾ ਤੁਰ ਪਏ, ਚੰਡੀਗੜ੍ਹ ਤੁਰ ਪਏ, ਸਾਡੇ ਲਈ ਇਸ ਤੋਂ ਤਾਂ ਵੱਡਾ ਹੀ ਹੈਗਾ, ਫਿਰ ਵੀ ਕਿਤੇ ਨਾ ਕਿਤੇ ਸਿੰਗਾਪੁਰ। ਸੋ ਸਿੰਗਾਪੁਰ ਤੁਸੀਂ ਤਾਂ ਗੁਰਿੰਦਰ ਜੀ ਮੇਰੇ ਕੋਲ ਸਭ ਤੋਂ ਜ਼ਿਆਦਾ ਬਹੁਤ ਘੁੰਮੇ ਹੋ ਜੀ, ਤੁਹਾਡੀ ਹਰ ਫਲਾਈਟ ਉੱਥੇ ਸਟੇ ਕਰਦੀ ਹੋਊ, ਵੱਡਾ ਵੱਡਾ ਜੰਕਸ਼ਨ, ਕਿਉਂਕਿ ਆਪਾਂ ਗੱਲ ਕਰੀਏ ਕੋਈ ਜੰਕਸ਼ਨ ਹੈ। ਹਾਂ, ਇਹ ਮੈਂ ਦੁਨੀਆ ਦੀ ਰੁਕਣ ਵਾਲੀ ਹਰ ਫਲਾਈਟ, ਅੱਗੇ ਵੀ ਮੈਂ ਇੱਕ ਸ਼ੋਅ ਦੇ ਵਿੱਚ ਕਿਹਾ ਸੀ ਕਿ ਦੁਬਈ ਤੇ ਸਿੰਗਾਪੁਰ ਇੱਕ ਇਦਾਂ ਦਾ ਜੰਕਸ਼ਨ ਹੈ ਜਿੱਥੇ ਮੈਕਸਿਮਮ ਨੰਬਰ ਆਫ ਫਲਾਈਟਸ ਸਟੇ ਕਰਕੇ ਜਾਂਦੀਆਂ। ਜੇਕਰ ਮੈਂ ਆਸਟ੍ਰੇਲੀਆ ਦੀ ਗੱਲ ਕਰਦਾ, ਉਹ ਤਰੱਕੀ ਕਰ ਚੁੱਕਾ ਜੀ, ਆਲਰੇਡੀ ਇੱਕ ਲੈਵਲ ਦੇ ਉੱਤੇ ਪਹੁੰਚ ਚੁੱਕਾ। ਔਰ ਦੇਖ ਲਓ ਅੱਜ 52-53 ਰੁਪਏ ਦਾ ਡਾਲਰ, 52-53 ਦਾ ਡਾਲਰ ਹੋ ਗਿਆ, ਜਿਹੜਾ ਕਿ ਨਿਊਜ਼ੀਲੈਂਡ ਨੂੰ ਉਹ ਆਪਣਾ ਕੰਪੈਰੀਟਿਵਲੀ ਉਹ ਸੇਮ ਹੈ ਦੇ ਬਰਾਬਰ ਇੱਕ ਸਿੰਗਾਪੁਰ ਦਾ ਡਾਲਰ ਦਾ ਰੇਟ ਚੱਕ ਲਓ ਤੇ ਨਿਊਜ਼ੀਲੈਂਡ ਦੇ ਡਾਲਰ ਦਾ ਰੇਟ ਚੱਕ ਲਓ, ਅੱਜ ਸੇਮ ਹੈ ਤੇ ਸਾਡੇ ਤੋਂ ਵੱਧ ਜ਼ਿਆਦਾ। ਬਿਲਕੁਲ, ਸੋ ਇਹ ਕਿ ਵੀ ਉੱਥੇ ਓਪਰਚੁਨਿਟੀਜ਼ ਬਹੁਤ ਜ਼ਿਆਦਾ। ਜਿਹੜਾ ਵੀ ਬੰਦਾ, ਮੈਂ ਇੱਕ ਸਿੰਪਲ ਜੀ ਗੱਲ ਜਾਣਦਾ ਕਿ ਬੰਦੇ ਦੀ ਕੁਆਲੀਫਿਕੇਸ਼ਨ ਘੱਟ ਹੈ, ਗੈਪ ਬਹੁਤ ਜ਼ਿਆਦਾ ਪੈ ਗਿਆ ਹੋਇਆ ਵਾ, ਆਇਲਸ ਜਿਹੜਾ ਹੈਗਾ ਵਾ ਠੀਕ ਹੈ, ਹੈਗੀ ਹੈ ਜਾਂ ਨਹੀਂ ਹੈਗੀ, ਉਹ ਇੰਗਲਿਸ਼ ਬੋਲਣ ਤੋਂ ਵੀ ਡਰਦਾ। ਉਹ ਕਹਿੰਦਾ ਜੀ ਕਿ ਮੈਂ ਸਾਲ ਉੱਥੇ ਲਾ ਲਾਂ, ਆਪਣੇ ਆਪ ਨੂੰ ਗਰੂਮ ਕਰ ਲਾਂ, ਗਰੂਮਿੰਗ ਹੋ ਜਾਏ ਚੰਗੀ ਤਰ੍ਹਾਂ, ਫਿਰ ਮੈਂ ਗਾਂ ਕਿਸੇ ਹੋਰ ਦੇਸ਼ ਦੇ ਵਿੱਚ ਜਾਵਾਂ। ਜਿਹੜੀ ਤੁਸੀਂ ਗੱਲ ਕੀਤੀ ਹੈ ESS ਵੱਲੋਂ ਇਸ ਚੀਜ਼ ਦੀ ਸਰਵਿਸ ਦਿੱਤੀ ਜਾ ਰਹੀ ਹੈ ਕਿ ਵਿਦਿਆਰਥੀ ਨੇ ਯੂਕੇ ਜਾਣਾ, ਕਿ ਯੂਕੇ ਦੇ ਟਾਈ ਅਪਸ ਵਾਲੇ ਕੈਂਪਸ ਦੇ ਵਿੱਚ ਹੀ ਬਿਲਕੁਲ ਜਾ ਸਕਦਾ, ਬਿਲਕੁਲ ਜਾ ਸਕਦਾ, ਬਟ ਉਸ ਕੇਸ ਤੁਹਾਨੂੰ ਥੋੜਾ ਜਿਹਾ ਜਿਗਰਾ ਵੱਡਾ ਕਰਨਾ ਪੈਣਾ ਕਿ ਵੀ ਉੱਥੇ ਦੋ ਤਰੀਕੇ ਦੇ ਕਾਲਜਸ ਹੈ, ਇੱਕ ਕਿ ਕਾਲਜਸ ਜਿਨ੍ਹਾਂ ਦੇ ਟਾਈ ਗਿਆ ਪਈ ਯੂਨੀਵਰਸਿਟੀ ਨਾ, ਇੱਕ ਜਿਹੜੀਆਂ ਯੂਨੀਵਰਸਿਟੀਜ਼ ਐਗਜ਼ਿਸਟ ਕਰਦੀਆਂ ਉਹਨਾਂ ਦੇ ਆਪਣੇ ਕੈਂਪਸ ਹੈ। ਸੋ ਜਿੱਦਾਂ ਮੇਰਾ ESS ਗਲੋਬਲ ਵੀ ਜਿਹੜੀਆਂ 5-6 ਬ੍ਰਾਂਚਾਂ, ਕਿਤੇ ਵੀ ਜਾ ਕੇ ਇਨਰੋਲ ਕਰ ਲਓ, ਕਿ ਵੀ ਇੱਕੋ ਗੱਲ ਹੈ। ਇੱਕ ਗੱਲ ਵੀ ਜੀ, ਕੋਈ ਬੰਦਾ ਤੁਹਾਨੂੰ ਕਹਿੰਦਾ ਜੀ ਮੈਂ ESS ਤੋਂ ਕੇਸ ਕਰਾ ਕੇ ਦੇਵਾਂਗਾ, ਹੁਣ ਇਹ ਤੁਸੀਂ ਦੱਸੋ ਕਿ ਜੀ ESS ਤੋਂ ਕੇਸ ਕਰਾ ਕੇ ਦਊਂਗਾ, ਤੁਸੀਂ ਉਸ ਬੰਦੇ ਕੋਲ ਇਨਰੋਲ ਕਰੋਗੇ ਜਾਂ ਸਿੱਧਾ ਮੇਰੇ ਕੋਲ ਆ ਕੇ ਇਨਰੋਲ ਕਰੋਗੇ? ਸੋ ਇਹਦਾ ਆਨਸਰ ਤੁਹਾਡੇ ਕੋਲ ਆਫਕੋਰਸ ਤੁਸੀਂ ਡਾਇਰੈਕਟ ਆ ਕੇ ਇਨਰੋਲ ਕਰੋਗੇ, ਕਿ ਵੀ ਆਪਾਂ ਕਿਸੇ ਬੰਦੇ ਦੇ ਟਰੱਸਟ ਨਹੀਂ ਕਰ ਸਕਦੇ, ਆਪਾਂ ਸਿੱਧਾ ਦਫ਼ਤਰ 'ਚ ਜਾ ਕੇ ਇਨਰੋਲ ਕਰਨਾ ਵਾ। ਸੋ ਇਹ ਚੀਜ਼ ਹੈ ਕਿ ਵੀ ਜੇਕਰ ਤੁਹਾਡੀ ਡੈਸਟੀਨੇਸ਼ਨ ਆਸਟ੍ਰੇਲੀਆ ਹੈ, ਨਿਊਜ਼ੀਲੈਂਡ ਹੈ, ਕੈਨੇਡਾ ਹੈ ਜਾਂ ਫਿਰ ਆਪਣਾ ਯੂਕੇ ਹੈ, ਅੱਜ ਤੁਸੀਂ ਇਸ ਕਾਬਲ ਨਹੀਂ ਹੋ ਕਿ ਵੀ ਤੁਸੀਂ ਡਾਇਰੈਕਟ ਜਾ ਸਕੋ, ਔਰ ਤੁਸੀਂ ਜਿਹੜਾ ਹੈਗਾ ਵਾ ਕਿ ਵੀ ਇੱਕ ਡੈਸਟੀਨੇਸ਼ਨ ਚੂਜ਼ ਕਰਦੇ ਹੋ ਕਿ ਯਾਰ ਮੈਨੂੰ ਸਾਲ ਖੰਡ ਕਿਤੇ ਮੈਂ ਉੱਥੇ ਲਾ ਲਾਂ, ਕਿਉਂਕਿ ਅੱਜ ਮੇਰੇ ਘਰਦਿਆਂ ਕੋਲ ਪੈਸੇ ਵੀ ਘੱਟ ਹੈ, ਮੈਂ ਨਾਲ ਸਵਾਦ ਦੇਖ ਲਾਂ ਕਿ ਵੀ 3-4 ਲੱਖ ਰੁਪਈਆ ਲਾ ਕੇ ਮੈਂ ਬਾਹਰ ਚਲ ਜਾ, ਬਾਹਰ ਜਾ ਕੇ ਮੈਂ ਦੇਖਦਾ ਕਿ ਵੀ ਅੱਗੇ ਮੇਰੇ ਲਈ ਕੀ ਓਪਰਚੁਨਿਟੀ ਹੈ, 1-2 ਸਾਲ ਉੱਥੇ ਲਾ ਲਾਂ, ਘਰਦਿਆਂ ਨੂੰ ਵੀ ਕੁਝ ਪੈਸੇ ਭੇਜਦਾ ਤੇ ਅੱਗੇ ਟ੍ਰਾਂਸਫਰ ਵੀ ਕਰਦਾ। ਮੈਂ ਆਪਣੀ ਤਰੱਕੀ ਆਪਣੇ ਹੱਥੀ ਕਰਨਾ ਚਾਹੁੰਦਾ ਤੇ ਵੀ ਸਿੰਗਾਪੁਰ ਅੱਗੇ ਬੰਦਾ ਜਾ ਸਕਦਾ ਜੀ। ਗੁਰਿੰਦਰ ਜੀ, ਥੋੜਾ ਜਿਹਾ ਸਮਾਂ ਬਚਿਆ ਸਾਡੇ ਕੋਲ, ਬਹੁਤ ਕੁਦਰਤ ਦੀ ਗੋਦ ਦੇ ਵਿੱਚ ਵਸਿਆ ਖੂਬਸੂਰਤ ਦੇਸ਼ ਨਿਊਜ਼ੀਲੈਂਡ ਜੀ, ਇਹਦੇ ਬਾਰੇ ਵਿਦਿਆਰਥੀ ਨੇ ਸਵਾਲ ਪੁੱਛਿਆ ਕਿ ਸਕੋਪ ਕੀ ਹੈ, ਕਿਉਂ ਜਾਣਾ ਚਾਹੀਦਾ? ਦੇਖੋ, ਜਿਹੜਾ ਨਿਊਜ਼ੀਲੈਂਡ ਹੈ, ਇਹ ਆਪਾਂ ਸਿੰਗਾਪੁਰ ਦੀ ਗੱਲ ਮੁਕਾਈ, ਨਿਊਜ਼ੀਲੈਂਡ ਦੇ ਵਿੱਚ ਦੋ ਤਰੀਕੇ ਜਾਣ ਦੇ, ਇੱਕ ਹੈ ਕਿ ਵੀ ਬੰਦਾ ਆਈਲਟੀਐਸ ਕਰਕੇ ਜਾਂਦਾ, ਇੱਕ ਵਿਦਾਊਟ ਆਇਲ ਜਾਂਦਾ। ਅੱਜ ਦੀ ਡੇਟ ਵਿਦਾਊਟ ਆਇਲਸ ਬਹੁਤ ਜ਼ਿਆਦਾ ਸਟੂਡੈਂਟ ਜਾਂਦੇ ਆ, ਬਟ ਪਲੀਜ਼ ਵਿਦਾਊਟ ਆਇਲਸ ਦਾ ਇਹ ਮਤਲਬ ਨਹੀਂ ਗਾ ਕਿ ਜੀ ਮਤਲਬ ਉਹ ਆਪਣਾ ਪੈ ਗਿਆ ਜੀ Tier 4 ਆ ਗਿਆ ਜੀ, ਗੈਪ ਜਿੰਨਾ ਮਰਜ਼ੀ ਆਇਲਸ ਦਾ, ਆਇਲਸ ਨਹੀਂ ਚਾਹੀਦੀ। ਉਹਦਾ ਮਤਲਬ ਇਹ ਹੈਗਾ ਵੈ ਕਿ ਵੀ ਤੁਹਾਡੇ 12ਵੀਂ 'ਚ 60% ਨੰਬਰ ਹੈ ਔਰ ਗੈਪ 1-2 ਸਾਲ ਤੋਂ ਜ਼ਿਆਦਾ ਨਹੀਂ ਹੈਗਾ। ਜਿਹੜਾ 2 ਸਾਲ ਤੋਂ ਜ਼ਿਆਦਾ ਗੈਪ ਔਰ ਨਿਊਜ਼ੀਲੈਂਡ ਜਾਣ ਦਾ ਇੱਛਾ ਮਤਲਬ ਇੱਛੁਕ ਹੈ, ਉਹ ਕਿਰਪਾ ਕਰਕੇ ਫੋਨ ਹੀ ਨਾ ਕਰੇ ਕਿਉਂਕਿ ਉਹ ਐਲੀਜੀਬਲ ਨਹੀਂ ਹੈਗਾ। 2 ਸਾਲ ਤੋਂ ਜ਼ਿਆਦਾ ਗੈਪ ਨਾ ਹੋਵੇ, ਵਿਦਾਊਟ ਆਇਲ ਤੁਸੀਂ ਜਾਣਾ ਚਾਹੁੰਦੇ ਹੋ ਜਾ ਸਕਦੇ ਹੋ। ਔਰ ਨਿਊਜ਼ੀਲੈਂਡ ਹੀ ਇਸ ਗਲੋਬ ਦੇ ਉੱਤੇ ਇੱਕ ਇੱਦਾਂ ਦਾ ਮੁਲਕ ਹੈ ਜਿਹੜਾ ਇੰਟਰਨੈਸ਼ਨਲ ਸਟੂਡੈਂਟ ਨੂੰ ਸੱਦਾ ਦਿੰਦਾ ਵੈ ਡੇਰੀ ਫਾਰਮਿੰਗ ਦੇ ਕੋਰਸ ਦੇ ਵਿੱਚ, ਇਹ ਉਹਦੇ ਬਾਅਦ 'ਚ ਵੁੱਡ ਮੈਨੂਫੈਕਚਰਿੰਗ ਦੇ ਕੋਰਸ ਦੇ ਵਿੱਚ, ਠੀਕ ਹੈ ਜੀ, ਫਾਰਮਿੰਗ ਦੇ ਕੋਰਸ ਦੇ ਵਿੱਚ, ਇਦਾਂ ਦੇ ਕਿੰਨੇ ਕੋਰਸਿਸ ਹੈ ਕਿ ਜਿਹੜੇ ਆਪਣਾ ਸਾਡੇ ਪੰਜਾਬ ਦੇ ਨਾਲ ਰਿਲੇਟਡ ਆ। ਖੂਬੀ ਉਸ ਦੇਸ਼ ਦੀ ਇਹ ਹੈ ਕਿ ਵੀ ਤੁਹਾਨੂੰ ਪੱਕੇ ਹੋਣ ਸਟੱਡੀ ਵਰਕ ਐਂਡ ਸੈਟ ਕੋਈ ਉਹ ਮਨਾਈ ਨਹੀਂ ਗੀ। ਦੋ ਤਰੀਕੇ ਜਾਣਦੇ ਕਿ ਵੀ ਤੁਸੀਂ FTS ਜਾ ਸਕਦੇ ਹੋ, ਤਾਂ ਜੋ ਮਤਲਬ ਤੁਹਾਡੇ ਕੋਲ ਪੁਰਾਣੇ ਫੰਡ ਜੇਕਰ ਨਹੀਂ ਹੈਗੇ ਤੇ ਸਾਲ ਦੀ ਫੀਸ ਲੈਣੀ ਹੈ, ਸਾਲ ਦੇ ਲਿਵਿੰਗ ਐਕਸਪੈਂਸ ਦੇਣੇ, ਕੋਈ ਹੋਰ ਫੰਡ ਵਹਾਉਣ ਦੀ ਵੀ ਲੋੜ ਨਹੀਂ ਗੀ। ਦੂਸਰਾ ਤਰੀਕਾ ਇਹ 'ਚ ਜਾਣਦਾ ਹੈ ਕਿ ਵੀ ਤੁਹਾਡੇ ਕੋਲ ਪੁਰਾਣੇ ਫੰਡ ਨਹੀਂ ਹੈ, ਇਹ ਪੁਰਾਣੇ ਫੰਡ ਹੈਗੇ ਹੈ ਕਿ ਵੀ ਤੁਸੀਂ 3 ਮਹੀਨੇ ਪੁਰਾਣੇ ਫੰਡ ਵਹਾ ਸਕਦੇ ਹੋ, ਤੁਹਾਨੂੰ ਕੋਈ ਸਮੱਸਿਆ ਨਹੀਂ, ਜਾਂ ਐਜੂਕੇਸ਼ਨ ਲੋਨ ਲੈ ਸਕਦੇ ਹੋ। 1 ਸਾਲ ਦੀ ਫੀਸ ਯਾਨੀ ਕਿ $10,500 ਤੁਸੀਂ ਫੀਸ ਸੋਰੀ $12,000 ਜਿਹੜੀ ਹੈ ਤੁਸੀਂ ਫੀਸ ਭਰ ਕੇ ਨਿਊਜ਼ੀਲੈਂਡ ਦੀ ਜਾ ਸਕਦੇ ਹੋ, ਜਾਂ ਜੇਕਰ ਉਹ ਛੋਟੇ ਪ੍ਰਾਈਵੇਟ ਕਾਲਜ ਜਾਣਾ ਤਾਂ ਉਹਦੀ $8,000-10,000 ਫੀਸ ਹੁੰਦੀ ਹੈ। ਸੋ ਜੇ ਮੈਂ ਫੀਸ ਦੀ ਗੱਲ ਕਰਨਾ 5.5 ਤੋਂ ਲੈ ਕੇ ਤਾਂ 7-8 ਲੱਖ ਰੁਪਏ ਤੱਕ ਫੀਸ ਹੁੰਦੀ ਹੈ ਸਾਲ ਦੀ, ਉਹ ਭਰ ਕੇ ਨਿਊਜ਼ੀਲੈਂਡ ਜਾ ਸਕਦੇ ਹੋ। ਖਰਚਾ ਜ਼ਿਆਦਾ ਇਸ ਕਰਕੇ ਆ ਜਾਂਦਾ ਕਿ 4
ਉਹਦੇ ਵਿੱਚ ਸਿੰਪਲ ਜੀ ਇੱਕੋ ਹੈ ਫੰਡ ਪੁਰਾਣੇ ਹੋਣੇ ਚਾਹੀਦੇ ਜੇ ਫੰਡ ਪੁਰਾਣੇ ਨਹੀਂ ਤੇ ਤੁਹਾਨੂੰ ਐਜੂਕੇਸ਼ਨ ਲੋਨ ਚਾਹੀਦਾ ਵਾ ਕਿ ਜਿਹੜਾ ਕਿ ਪ੍ਰਾਪਰਟੀ ਦੇ ਅਗੇਂਸਟ ਗੁਰਿੰਦਰ ਜੀ ਮੇਰੇ ਖਿਆਲ ਪਾ ਸਟਾਪ ਕਰੀਏ ਇਸ ਟੌਪਿਕ ਨੂੰ ਤੁਸੀਂ ਬਹੁਤ ਵਧੀਆ ਬੋਲ ਰਹੇ ਹੋ ਕਿਉਂਕਿ ਮੈਂ ਇਸੇ ਟੌਪਿਕ ਨੂੰ ਜਾਰੀ ਰੱਖਣਾ ਚਾਹੁੰਦਾ ਅਗਲੇ ਪ੍ਰੋਗਰਾਮ ਦੇ ਵਿੱਚ ਕਿ ਡਿਟੇਲ ਦੇ ਵਿੱਚ ਨਿਊਜ਼ੀਲੈਂਡ ਦੀਆਂ ਸ਼ਰਤਾਂ ਉਹਦਾ ਸਕੋਪ ਉਹਦੀਆਂ ਛੋਟੀ ਛੋਟੀਆਂ ਟੈਕਨੀਕਲ ਚੀਜ਼ਾਂ ਏਜੰਟਸ ਦਾ ਕੀ ਰੋਲ ਹੈ ਜਿਵੇਂ ਗੁਰਿੰਦਰ ਜੀ ਨੇ ਪਹਿਲਾਂ ਵੀ ਇੱਕ ਸ਼ੋਅ ਦੇ ਵਿੱਚ ਕਿਰਨਦੀਪ ਕੌਰ ਦੀ ਪ੍ਰੋਫਾਈਲ ਇੱਕ ਗੁਰਜੀਤ ਸਿੰਘ ਦੀ ਪ੍ਰੋਫਾਈਲ ਇੱਕ ਜਰਨੈਲ ਸਿੰਘ ਉਹਨਾਂ ਦੀ ਜਿਹੜਾ ਜ਼ਿਕਰ ਕੀਤਾ ਸੀ ਯੂਐਸਏ ਦਾ ਜਦੋਂ ਇੱਥੋਂ ਵਿਦਿਆਰਥੀਆਂ ਦੀ ਫੀਡਬੈਕ ਆਉਂਦੀ ਹੈ ਕਿ ਨਿਊਜ਼ੀਲੈਂਡ ਵਰਗੇ ਦੇਸ਼ ਦੇ ਵਿੱਚ ਜਾ ਕੇ ਵੀ ਸਕਸੈਸ ਨਹੀਂ ਹੋਏ ਉੱਥੇ ਏਜੰਟ ਦਾ ਬਹੁਤ ਵੱਡਾ ਰੋਲ ਆ ਜਾਂਦਾ ਕਿ ਲੈਵਲ 8 ਦੇ ਵਿੱਚ ਭੇਜਤੇ 50,000 ਦੀ 40,000 ਦੀ ਨੌਕਰੀ ਨਹੀਂ ਮਿਲੀ ਮੈਨੇਜਰ ਲੈਵਲ ਦੀ ਜੌਬ ਨਹੀਂ ਮਿਲੀ ਉੱਥੇ ਜਾ ਕੇ ਜਦੋਂ ਬੜਾ ਦਿਲ ਦੁਖਦਾ ਸੋ ਇਹ ਵਿਦਿਆਰਥੀ ਨਾਲ ਕਿਸੇ ਨਾਲ ਨਾ ਵਾਪਰੇ ਨਿਊਜ਼ੀਲੈਂਡ ਕਿਵੇਂ ਜਾਣਾ ਅਗਲਾ ਸਾਡਾ ਸ਼ੋਅ ਹੋਊਗਾ ਉਸ ਤੋਂ ਬਾਅਦ 4-5 ਮਿੰਟ ਬਚਣਗੇ ਉਹਦੇ ਵਿੱਚ ਅਸੀਂ ਗੱਲ ਕਰਾਂਗੇ ਸਕੋਪ ਇਨ ਆਸਟ੍ਰੇਲੀਆ ਅੱਜ ਦਾ ਜਿਹੜਾ ਵਿਦਿਆਰਥੀ SBP ਤਹਿਤ ਜਾ ਰਿਹਾ ਉਹਦੇ ਬਾਰੇ ਚਰਚਾ ਕਰਾਂਗੇ ਅਗਲੇ ਸ਼ੋਅ ਦੇ ਵਿੱਚ ਮੈਂ ਤੇ ਗੁਰਿੰਦਰ ਜੀ ਇੱਕ ਵਾਰੀ ਫੇਰ ਤੁਹਾਡੇ ਰੂਬਰੂ ਹੋਵਾਂਗੇ ਇਸੇ ਟੌਪਿਕ ਨੂੰ ਲੈ ਕੇ ਉਦੋਂ ਤੱਕ ਲਈ ਆਪਣੇ ਦੋਸਤ ਰਣਵੀਰ ਸਿੰਘ ਨੂੰ ਤੇ ਗੁਰਿੰਦਰ ਪੱਟੀ ਨੂੰ ਅੱਗੇ ਦਿਓ ਦੇਸ਼ ਪ੍ਰਦੇਸ਼ ਲਾਈਵ ਦੀ ਸਮੁੱਚੀ ਟੀਮ ਤੁਹਾਡੀ ਆਭਾਰੀ ਹੈ ਅਸੀਂ ਰਿਣੀ ਹਾਂ ਤੁਸੀਂ ਸਾਨੂੰ ਬਹੁਤ ਸਾਰੀ ਫੀਡਬੈਕ ਭੇਜ ਦਿਓ ਇਹਨਾਂ ਹੀ ਉਮੀਦਾਂ ਦੇ ਨਾਲ ਅੱਜ ਦਾ ਸ਼ੋਅ ਇੱਥੇ ਖਤਮ ਕਰਾਂਗੇ